ਸਤਿ ਸ਼੍ਰੀ ਅਕਾਲ ਐਂਡ ਵੈਲਕਮ ਟੂ ਸੀਜੇ ਸਿੱਧੂ ਸ਼ੋ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਐਵਰੀ ਥਰਸਡੇ 7 to 8 o'clock ਮੇਰੇ ਸ਼ੋਅ ਦੇ ਵਿੱਚ ਤੁਹਾਨੂੰ ਕਿਸੇ ਨਾ ਕਿਸੇ ਪਰਸਨੈਲਿਟੀ ਪੋਲੀਟੀਸ਼ੀਅਨਸ ਦੇ ਰੂਬਰੂ ਕਰਾਈਦਾ ਆ। ਲਾਸਟ ਫਿਊ ਵੀਕਸ ਵਾਜ਼ ਏ BC ਇਲੈਕਸ਼ਨ, ਸੋ ਜ਼ਿਆਦਾਤਰ ਪੋਲੀਟੀਸ਼ੀਅਨਾਂ ਨਾਲ ਗੱਲਬਾਤ ਹੋਈ। ਹੁਣ ਕਾਫੀ ਕਰੰਟ ਜਿਹੜੇ ਅਫੇਅਰਸ ਕਰੰਟ ਮੁੱਦੇ ਹੈਗੇ ਆ ਉਹਦੇ ਬਾਰੇ ਅਸੀਂ ਅੱਜ ਗੱਲਬਾਤ ਕਰਨੀ ਹੈ। ਅਤੇ ਉਸ ਕਰਕੇ ਮੇਰੇ ਕੋ ਹੋਸਟ ਸਾਡੇ ਨਿਊਜ਼ ਐਂਕਰ ਸਾਡੇ ਆਪਦੇ ਘਰ ਦੇ ਮੈਂਬਰ ਅਰਸ਼ਦੀਪ ਬੱਟੂ ਮੇਰੇ ਗੈਸਟ ਹਨ। ਜੀ ਆਇਆਂ ਨੂੰ ਜੀ। ਥੈਂਕ ਯੂ ਸੀਜੇ, ਹਾਊ ਆਰ ਯੂ? ਆਮ ਗੁੱਡ, ਥੈਂਕ ਯੂ। ਕਿਵੇਂ ਰਿਹਾ ਪਹਿਲਾਂ ਤਾਂ BC ਇਲੈਕਸ਼ਨ? BC ਇਲੈਕਸ਼ਨ ਤੋਂ ਆਪਾਂ ਚਲੋ ਉਸ ਤੋਂ ਗੱਲ ਸ਼ੁਰੂ ਕਰ ਦਿੰਦੇ ਹਾਂ। BC ਇਲੈਕਸ਼ਨ ਕਾਫੀ ਇੰਟਰਸਟਿੰਗ ਸੀਗਾ। ਆਪਾਂ ਫੀਲਡ 'ਚ ਵੀ ਗਏ ਹਾਂ। ਆਪਾਂ ਜਿਹੜੇ ਕੰਪੇਨ ਆਫਿਸਿਸ ਹੈ ਉਹਨਾਂ 'ਚ ਅਰਸ਼ ਆਪਾਂ ਨੂੰ ਜਾਣ ਦਾ ਮੌਕਾ ਮਿਲਿਆ। ਉੱਥੇ ਨਾ ਕੇਵਲ ਕੈਂਡੀਡੇਟਸ ਨਾਲ ਗੱਲ ਹੋਈ ਪਰ ਵੋਲੰਟੀਅਰਸ ਨਾਲ ਵੀ ਗੱਲ ਹੋਈ। ਸੋ ਇਹ ਇੱਕ ਨਿਵਕੜਾ ਡਿਫਰੈਂਟ ਇਲੈਕਸ਼ਨ ਸੀਗਾ। ਦ ਰੀਜ਼ਨ ਬੀਇੰਗ ਇਟ ਵਾਜ਼ ਸਨੈਪ ਇਲੈਕਸ਼ਨ। ਆਪਣੇ ਨਾ ਕੈਂਡੀਡੇਟ ਰੈਡੀ ਸੀ, ਨਾ ਪੋਲੀਟੀਕਲ ਪਾਰਟੀਜ਼ ਰੈਡੀ ਸੀ, ਨਾ ਪੀਪਲ ਰੈਡੀ ਸੀ। ਦ ਐਵਰੇਜ ਵੋਟਰ ਰੈਡੀ ਨਹੀਂ ਸੀ। ਸੋ ਛੋਟੇ ਜਿਹੇ ਪੀਰੀਅਡ ਦੇ ਵਿੱਚ ਇਨ ਸੱਚ ਏ short window, everybody tried to do their best. Politicians did their best because of the COVID-19, the social distancing, the door knocking was very limited, and the meetings were limited to few people, 10, 12 people. So it was a difficult election in a lot of ways. And ਉਸ ਤੋਂ ਇਲਾਵਾ ਜਿਹੜੇ ਪਲੈਟਫਾਰਮ ਸੀ ਉਹ ਲੋਕਾਂ ਨੂੰ ਇਨਫ ਟਾਈਮ ਨਹੀਂ ਮਿਲਿਆ ਦੇਖਣ ਦਾ। ਸੋ ਇਸ ਕਰਕੇ ਇਹ ਡਿਫਰੈਂਟ ਇਲੈਕਸ਼ਨ ਸੀ। ਐਂਡ ਐਜ਼ ਯੂ ਨੋ snap election siga. Mr. Horgan knew that they are very high in the numbers, in the poll numbers, so he called the election, snap election. It worked very well for him. Congratulations to Mr. Horgan and to NDP party. Right now they are forming a majority government. Right now until the mail-in ballots are counted, they have a 55 seats. Liberals have a 29 and 3 Green Party. I think Green Party ran a very good elections and they stay with the 3 members. And so it was a very interesting. What do you think? ਬਿਲਕੁਲ ਤੁਸੀਂ ਕਾਫੀ ਕੁਝ ਕਵਰ ਕਰਤਾ ਸੀਜੇ, ਬਟ ਸਟਿਲ ਬੜੀ ਇੰਟਰਸਟਿੰਗ ਇਲੈਕਸ਼ਨ ਰਹੀ ਹੈਗੀ ਹੈ। ਬਹੁਤ ਘੱਟ ਟਾਈਮ ਸੀਗਾ ਇਸ ਵਾਰ, ਕੋਈ ਕਾਨਫਰੰਸ ਨਹੀਂ ਹੋਈ, ਕੋਈ ਰਾਊਂਡ ਟੇਬਲ ਨਹੀਂ ਹੋਇਆ। ਬਹੁਤ ਘੱਟ ਜਿਹੜੇ ਡੋਰ ਨੌਕਿੰਗ ਕੀਤੀ ਗਈ ਹੈ। NDP ਵੱਲੋਂ ਬਿਲਕੁਲ ਵੀ ਨਹੀਂ ਕੀਤੀ ਗਈ। ਲਿਬਰਲਸ ਵੱਲੋਂ ਕਿਤੇ ਜਿਹੜੇ ਸੋਸ਼ਲ ਡਿਸਟੈਂਸ ਰੱਖ ਕੇ ਡੋਰ ਨੌਕਿੰਗ ਕੀਤੀ ਗਈ ਹੈ। ਗ੍ਰੀਨ ਪਾਰਟੀ ਦੇ ਨਵੇਂ ਲੀਡਰ ਸੀਗੇ, ਉਹਨਾਂ ਦੀ ਲੀਡਰਸ਼ਿਪ ਉੱਭਰ ਕੇ ਆਈ ਹੈ। ਸੋ ਬਹੁਤ ਸਾਰੀਆਂ ਚੀਜ਼ਾਂ ਇਸ ਇੱਕ ਮੰਥ ਦੇ ਵਿੱਚ ਹੋਈਆਂ ਨੇ। ਪਰ ਐਜ਼ ਯੂ ਸੈਡ ਕਿ ਜੌਨ ਹੋਰਗਨ ਨੂੰ ਕੰਗ੍ਰੈਚੁਲੇਸ਼ਨਸ ਕਿ ਉਹਨਾਂ ਨੇ ਮੈਜੋਰਿਟੀ ਦੇ ਨਾਲ ਫਾਰਮ ਕੀਤੀ ਹੈ ਗਵਰਨਮੈਂਟ। ਬਟ ਸਟਿਲ ਅਜੇ ਕੁਛ ਰਾਈਡਿੰਗ ਦਾ ਇੱਧਰ ਉੱਧਰ ਹੋ ਸਕਦਾ, ਪਰ ਮੈਨੂੰ ਲੱਗਦਾ ਨਹੀਂ। ਪਰ ਜਿਹੜੀਆਂ ਬੈਲਟਸ ਹੈਗੀਆਂ ਨੇ ਉਹ ਗਿਣੀਆਂ ਜਾ ਰਹੀਆਂ ਹੈਗੀਆਂ ਨੇ। ਨਵੰਬਰ 'ਚ ਰਿਜ਼ਲਟ ਆ ਜਾਣੇ ਹੈਗੇ ਉਹਦੇ, ਪਰ ਇੱਕ ਅੱਧੀ ਸੀਟ ਦਾ ਜੇ ਫਰਕ ਪਏਗਾ ਤਾਂ ਪਏਗਾ, ਪਰ ਜ਼ਿਆਦਾ ਮੈਜੋਰਿਟੀ ਦੇ ਵਿੱਚ ਹੀ ਹੈਗੀਆਂ ਨੇ ਸੀਟਸ। ਪਰ ਸਾਨੂੰ ਐਗਜ਼ੈਕਟ ਕਲੀਅਰ ਪਤਾ ਲੱਗ ਜਾਏਗਾ ਕਿੰਨੀਆਂ ਵੋਟਾਂ ਦੇ ਨਾਲ ਜਿਹੜੀ ਦੂਜਾ ਉਮੀਦਵਾਰ ਆ ਉਹਦੀ ਹਾਰ ਹੋਈ ਆ। ਪਰ ਇਹਦੇ ਨਾਲ ਹੁਣ ਇੱਕ ਗੱਲ ਹੋਰ ਜਿਹੜੀ ਸੋਮਵਾਰ ਨੂੰ ਸਾਹਮਣੇ ਆਈ ਹੈ, ਉਹ ਇਹ ਹੈ ਕਿ ਜੋ ਲੀਡਰ ਹੈਗਾ ਲਿਬਰਲ ਲੀਡਰ, ਉਹਨਾਂ ਨੇ ਅਸਤੀਫਾ ਦੇ ਦਿੱਤਾ। ਉਹਨਾਂ ਨੇ ਸਟੈਪ ਡਾਊਨ ਕਰ ਲਿਆ। ਉਦੋਂ ਤੱਕ ਜਦੋਂ ਤੱਕ ਉਹਨਾਂ ਨੂੰ ਨਵਾਂ ਲੀਡਰ ਨਹੀਂ ਲੱਭ ਜਾਂਦਾ ਉਦੋਂ ਤੱਕ ਉਹ ਪਾਰਟੀ ਦਾ ਕੰਮ ਸੰਭਾਲਣਗੇ। ਪਰ ਉਸ ਦੇ ਲਈ ਹੁਣ ਲੀਡਰਸ਼ਿਪ ਰੇਸ ਹੋਏਗੀ। ਕੌਣ ਲੀਡਰ ਆਉਂਦਾ ਹੈਗਾ ਨਵਾਂ BC ਦੇ ਵਿੱਚ, ਕੀ ਲੀਡਰਸ਼ਿਪ ਉਹਨਾਂ ਦੀ ਚੇਂਜ ਹੋ ਕੇ ਲਿਬਰਲਸ ਦੇ ਜਿਹੜੀਆਂ ਸੀਟਾਂ ਘਟੀਆਂ ਨੇ ਉਹ ਦੁਬਾਰਾ ਵੱਧ ਸਕਦੀਆਂ ਨੇ। ਪਰ ਅਜੇ 4 ਸਾਲਾਂ ਦੇ ਲਈ ਫੁੱਲ ਸਟਾਪ ਲੱਗ ਗਿਆ ਹੈਗਾ। 4 ਸਾਲਾਂ ਦੇ ਲਈ ਹੁਣ ਸਾਨੂੰ NDP ਦੇ ਅੰਡਰ ਹੀ ਜਿਹੜਾ ਹੈ ਉਹ ਦੇਖਣਾ ਪੈਣਾ ਕਿ ਕੀ ਕੁਝ ਹੋ ਰਿਹਾ ਹੈ, ਕੀ ਕੁਝ ਡਿਵੈਲਪਮੈਂਟਸ ਹੋਈਆਂ ਨੇ। ਫਿਰ ਉਸ ਤੋਂ ਬਾਅਦ ਫਿਰ ਦੇਖਦੇ ਹਾਂ ਕਿ ਕੀ ਹੋਣਾ ਹੈ। ਪਰ ਇਲੈਕਸ਼ਨਸ ਜਿਹੜੀਆਂ ਨੇ ਆਲ ਓਵਰ ਕੈਨੇਡਾ ਦੇ ਵਿੱਚ ਹੋਈਆਂ ਨੇ। ਸੀਜੇ ਜਦੋਂ ਅਸੀਂ ਗੱਲ ਕੀਤੀ ਸੀ ਕਿ ਸਨੈਪ ਇਲੈਕਸ਼ਨ ਹੋਈਆਂ ਨੇ ਤੇ ਉਹਦੇ ਵਿੱਚ ਮੈਨੂੰ ਲੱਗਦਾ ਨਹੀਂ ਕੋਈ ਵੀ ਹਾਰਿਆ ਹੋਣਾ ਆ, ਕਿਉਂਕਿ ਜਿਹੜੀ ਵੀ ਮਿਨੋਰਿਟੀ ਗਵਰਨਮੈਂਟ ਸੀਗੀ ਉਹਨਾਂ ਨੇ ਇਲੈਕਸ਼ਨ ਕਾਲ ਕੀਤੀਆਂ। ਚਾਹੇ ਨਿਊ ਬ੍ਰੰਸਵਿਕ ਦੀ ਗੱਲ ਕਰ ਲਓ, ਚਾਹੇ ਸਸਕੈਚੂਵਨ ਦੀ ਗੱਲ ਕਰ ਲਓ। ਸਾਡੇ ਤੋਂ ਬਾਅਦ ਸਸਕੈਚੂਵਨ ਸੀਗਾ। ਸਸਕੈਚੂਵਨ ਦੇ ਵਿੱਚ ਵੀ ਜਿਹੜੀ ਹੈ ਉਹ ਪਾਰਟੀ ਜਿਹੜੀ ਸਸਕੈਚੂਵਨ ਪਾਰਟੀ ਹੈ ਉਹ ਮੈਜੋਰਿਟੀ ਦੇ ਵਿੱਚ ਜਿੱਤ ਗਈ ਹੈਗੀ ਹੈ। ਨਿਊ ਬ੍ਰੰਸਵਿਕ ਦੇ ਵਿੱਚ ਬਲੇਨ ਹਿਗਸ ਦੀ ਪਾਰਟੀ ਜਿਹੜੀ ਜਿੱਤ ਗਈ ਹੈਗੀ ਹੈ। ਸਕਾਟ ਮੋ ਦੀ ਪਾਰਟੀ ਜਿੱਤ ਗਈ ਹੈਗੀ ਹੈ। ਸੋ ਇੱਥੇ ਜੌਨ ਹੋਰਗਨ ਦੀ ਪਾਰਟੀ ਜਿੱਤ ਗਈ ਹੈ। ਸੋ ਇਹ ਹੈ ਕਿ ਪੈਂਡੈਮਿਕ ਦਾ ਸਾਰਿਆਂ ਨੇ ਫਾਇਦਾ ਉਠਾ ਲਿਆ ਆ ਤੇ ਜਿਹੜੀ ਮੈਜੋਰਿਟੀ ਦੇ ਨਾਲ ਆਪਣੀ ਜਿਹੜੀ ਸਰਕਾਰ ਬਣਾ ਲਈ ਆ। ਇੱਕ ਪਾਸੇ ਵਧੀਆ ਵੀ ਹੈ, ਜਿਹੜੀ ਮੈਜੋਰਿਟੀ ਵਾਲੀ ਸਰਕਾਰ ਹੈਗੀ ਹੈ ਉਹ ਆਪਣੇ ਡਿਸੀਜ਼ਨ ਖੁਦ ਬਣਾ ਸਕਦੀ ਹੈ, ਕੋਈ ਵੀ ਡਿਸੀਜ਼ਨ ਲੈ ਸਕਦੀ ਹੈ। ਪਰ ਚੈਲੰਜਸ ਅਜੇ ਵੀ ਬਹੁਤ ਨੇ ਇਹਨਾਂ ਨੂੰ। ਅਰਸ਼ ਤੁਸੀਂ ਬਹੁਤ ਸੋਹਣੇ ਤਰੀਕੇ ਨਾਲ ਇਹਨੂੰ ਰੈਪ ਅਪ ਕੀਤਾ ਹੈ। ਪਰ ਮੈਂ ਤੁਹਾਨੂੰ ਥੋੜ੍ਹੇ ਜਿਹੇ ਜਿਹੜੇ ਹੈਗੇ ਆ, ਯੈਸ ਫਿਊ ਸਨੈਪ ਇਲੈਕਸ਼ਨ ਹੋਏ। ਸੋ ਜਿਹੜੇ ਐਗਜ਼ਿਸਟਿੰਗ ਪਾਰਟੀਆਂ ਸੀ ਉਹਨਾਂ ਨੇ ਮੈਜੋਰਿਟੀ ਗਵਰਨਮੈਂਟ ਫਾਰਮ ਕੀਤੀ ਹੈ। ਇੱਕ ਤਾਂ ਪਹਿਲਾਂ ਇਹ ਹੈਗਾ ਕਿ ਉਹਨਾਂ ਨੇ ਕੋਵਿਡ ਕਿਵੇਂ ਹੈਂਡਲ ਕੀਤਾ, ਫਿਰ ਉਹਨੂੰ ਐਕਸਪੋਜ਼ਰ ਜਿਹੜਾ ਸੀਗਾ ਬਹੁਤ ਜ਼ਿਆਦਾ ਮੀਡੀਆ ਦੇ ਥਰੂ
ਲੋਕਾਂ ਨੇ 24/7 ਉਹਨਾਂ ਨੂੰ ਮੀਡੀਆ ਤੇ ਦੇਖਣਾ, ਉਹਨਾਂ ਦੀ ਮੈਸੇਜਿੰਗ ਸੁਣਨੀ। ਬ੍ਰਿਟਿਸ਼ ਕੋਲੰਬੀਆ ਦੇ ਡਿਡ ਅ ਗੁੱਡ ਜੌਬ ਆਫ ਹੈਂਡਲਿੰਗ COVID-19। ਸੋ ਇਹਦਾ ਇੱਕ ਇਫੈਕਟ ਪਿਆ ਕਿ ਜਿਹੜਾ ਇਹ ਦੇ ਕੇਮ ਬੈਕ from a minority government in British Columbia to a majority government। So ਉਸ ਦੇ ਨਾਲ ਦੂਸਰੀ ਗੱਲ ਜਿਹੜੀ ਤੁਸੀਂ ਕੀ mail-in ballots ਹੈ ਜਿਹੜੇ most likely they will be counted by November 6, but by November 14 we will know the outcome। There are a couple of ridings are between 150-200 votes, ਉਹਨਾਂ ਦੀ possibility ਹੈ ਜਿਵੇਂ ਤੁਸੀਂ ਕਿਹਾ might change, but majority of the ridings probably stay the same। The reason being ਇੱਕੋ ਹੀ ਫੈਕਟਰ ਹੈਗਾ ਆ ਕਿ ਇੱਕ ਟ੍ਰੈਂਡ ਬਣ ਜਾਂਦਾ, ਜਿਸ ਤਰ੍ਹਾਂ ਕਿ ਲੋਕੀ ਕਹਿ ਰਹੇ ਕਿ ਆਪਣੇ NDP ਦੀ ਵੇਵ ਬਣ ਗਈ ਸੀ BC 'ਚ। ਸੋ ਉਹ ਜਿਹੜਾ ਬੈਲਟਸ ਦੇ ਵਿੱਚ ਜਿਹੜੇ ਮੇਲ-ਇਨ ਬੈਲਟ ਆ ਉਹ ਟ੍ਰੈਂਡ ਮੋਸਟਲੀ ਕੰਟੀਨਿਊ ਰਹਿੰਦਾ, ਬਟ ਇਟ ਵਿਲ ਬੀ ਵੈਰੀ ਵੈਰੀ ਇੰਟਰਸਟਿੰਗ ਟੂ ਵਾਚ। ਐਂਡ ਬਾਕੀ ਤੁਸੀਂ ਗੱਲ ਕੀਤੀ ਹੈ BC ਲਿਬਰਲ ਦੇ ਲੀਡਰ ਨੇ ਵੈਰੀ ਇਨ ਅ ਸ਼ੋਰਟ ਪੀਰੀਅਡ ਮੰਡੇ ਉਹਨਾਂ ਨੇ ਆਪਦੀ सीट तो रिजाइन करता। This is a normal practice when you lose so many MLAs and he's still an opposition leader until they elect a new one। So उन्होंने अपने step down करता। BC Liberal the ਲੀਡਰਸ਼ਿਪ ਲਈ ਆਲਰੇਡੀ ਗੱਲਾਂ ਚੱਲ ਰਹੀਆਂ ਤੇ ਕਮਿਊਨਿਟੀ ਦੇ ਵਿੱਚ ਜਾਂ ਪੋਲੀਟੀਕਲ ਸਰਕਲਸ ਦੇ ਵਿੱਚ ਜਿਹੜਾ ਨਾਂ ਸੁਣਨ ਨੂੰ ਆ ਰਹੇ ਆ, ਡਾਇਨ ਵਾਟਸ ਫਾਰਮਰ ਮੇਅਰ ਆਫ ਸਰੀ, ਇਹ ਪਹਿਲਾਂ ਵੀ ਲੀਡਰਸ਼ਿਪ ਲਈ ਇਲੈਕਸ਼ਨ ਲੜੇ ਸੀਗੇ। ਇਸ ਤੋਂ ਇਲਾਵਾ ਕੈਵਨ ਫਾਲਕਨ ਫਾਰਮਰ ਫਾਈਨੈਂਸ ਮਿਨਿਸਟਰ ਐਂਡ ਫਾਰਮਰ ਟਰਾਂਸਪੋਰਟੇਸ਼ਨ ਮਿਨਿਸਟਰ। ਸੋ ਉਹ ਵੀ ਕ੍ਰਿਸਟੀ ਕਲਾਰਕ ਦੇ ਟਾਈਮ 'ਚ ਉਹਨਾਂ ਨੇ ਆਪਣੇ ਲੀਡਰਸ਼ਿਪ ਰੇਸ ਲੜੀ ਸੀ ਪਰ ਉਹ ਹਾਰ ਗਏ ਸੀ, ਉਹਨਾਂ ਦਾ ਨਾਮ ਵੀ ਉੱਭਰ ਕੇ ਆ ਰਿਹਾ। ਟਾਡ ਸਟੋਨ MLA ਫਰਮ ਕੈਮਲੂਪਸ, ਹਿਜ਼ ਨੇਮ ਇਜ਼ ਅਪ ਫਰੰਟ ਐਜ਼ ਵੈਲ। ਤੇ ਉਸ ਤੋਂ ਇਲਾਵਾ ਕਈ ਹਿੱਸਿਆਂ ਦੇ ਵਿੱਚ ਜੈਸ ਜੋਲ ਦਾ ਨਾਮ ਵੀ ਲਿਆ ਜਾ ਰਿਹਾ। ਸੋ ਹਾਲੇ ਕਈ ਨਾਂ, 4 ਨਾਂ ਤਾਂ ਜਿਹੜੇ ਹੈਗੇ ਆ ਉਹ ਆ ਰਹੇ ਆ। ਇਹ ਹੌਲੀ ਹੌਲੀ ਪਤਾ ਲੱਗੂਗਾ ਕਿ ਇਹ ਰੇਸ ਆ ਕਦੋਂ ਉਹਨਾਂ ਨੇ ਆਪਦੀ ਕਨਵੈਨਸ਼ਨ ਕਾਲ ਕਰਨੀ ਹੈ, ਕਦੋਂ ਨਵਾਂ ਲੀਡਰ ਜਿਹੜਾ ਇੰਸਟਾਲ ਹੋਊਗਾ। ਬਿਕਾਜ਼ ਇਟਸ ਜਸਟ ਇਲੈਕਸ਼ਨ ਹੈਪਨ, ਦੇ ਹੈਵ ਅ ਲੋਟ ਆਫ ਟਾਈਮ, ਦੇ ਹੈਵ ਅ 4 ਇਅਰਸ। ਚੀਜ਼ਾਂ ਦੇਖਣੀਆਂ ਪੈਂਦੀਆਂ ਹੈਗੀਆਂ, ਜਿਵੇਂ ਤੁਸੀਂ ਦੱਸਿਆ 4 ਨਾਮ ਉੱਭਰ ਕੇ ਆ ਰਹੇ ਆ ਪਰ ਅਜੇ ਕੁਝ ਵੀ ਫਾਈਨਲ ਨਹੀਂ ਹੈ। ਇਹ ਸਿਰਫ ਇੰਟਰਨਲ ਸੋਰਸਸ ਹੈਗੇ ਆ, ਭਰੋਸੇਯੋਗ ਸੂਤਰ ਕਹਿ ਸਕਦੇ ਆ, ਉਹਨਾਂ ਤੋਂ ਪਤਾ ਲੱਗਿਆ ਆ। ਪਰ ਅੱਗੇ ਜਿਹੜਾ ਅੱਗੇ ਕੀ ਹੁੰਦਾ ਹੈ, ਕੌਣ ਸਾਹਮਣੇ ਆਉਂਦਾ, ਕੌਣ ਅਫੀਸ਼ੀਅਲੀ ਆਪਦਾ ਨਾਮ ਅੱਗੇ ਲੈ ਕੇ ਜਾਂਦਾ ਹੈਗਾ ਆ, ਸੋ ਆਉਣ ਵਾਲਾ ਟਾਈਮ ਦੱਸੂਗਾ। ਪਰ ਨਾਲ ਬਾਈ ਇਲੈਕਸ਼ਨ ਵੀ ਹੋਏ ਨੇ, ਬਾਈ ਇਲੈਕਸ਼ਨ ਜਿਹੜੇ ਨੇ ਟੋਰਾਂਟੋ ਦੇ ਵਿੱਚ ਹੋਏ ਨੇ। ਫੈਡਰਲ ਬਾਈ ਇਲੈਕਸ਼ਨ ਦੀ ਆਪਾਂ ਗੱਲ ਕਰਦੇ ਹਾਂ ਜੀ ਬਿਲਕੁਲ, ਬਾਈ ਇਲੈਕਸ਼ਨ ਵੀ ਹੋਏ ਨੇ ਜਦੋਂ ਕਿਹਾ ਗਿਆ ਸੀ ਕਿ ਬਾਈ ਇਲੈਕਸ਼ਨ ਨੂੰ ਅੱਗੇ ਕੀਤਾ ਜਾਵੇ, ਕਿਉਂਕਿ ਜਿਹੜੀ ਸੇਮ ਗੱਲ ਇੱਥੇ NDP ਕਰ ਰਹੀ ਸੀ ਜਾਂ ਸਸਕੈਚੇਵਨ ਦੇ ਵਿੱਚ ਹੋ ਰਹੀਆਂ ਸੀ ਜਾਂ ਨਿਊ ਬਰੰਜ਼ਵਿਕ ਦੇ ਵਿੱਚ ਹੋ ਰਹੀਆਂ ਸੀ ਕਿ ਉੱਥੇ ਜੋ ਹੈ ਕਰੋਨਾ ਵਾਇਰਸ ਹੈ ਤੇ ਕਰੋਨਾ ਵਾਇਰਸ ਦੇ ਕਰਕੇ ਜਿਹੜੀ ਹੈ ਅਸੀਂ ਇਲੈਕਸ਼ਨ ਨਹੀਂ ਕਰਵਾ ਸਕਦੇ ਕਿਉਂਕਿ ਸੇਫਟੀ ਦਾ ਜਿਹੜਾ ਮੁੱਦਾ ਹੈਗਾ ਆ। ਹੁਣ ਜਦੋਂ ਅਸੀਂ ਜਸਟਿਨ ਟਰੂਡੋ ਨੂੰ ਪੁੱਛਿਆ ਕਿ ਕੀ ਬਾਈ ਇਲੈਕਸ਼ਨ ਨੂੰ ਅੱਗੇ ਪਿੱਛੇ ਕੀਤਾ ਜਾਊਗਾ ਜਾਂ ਕੈਂਸਲ ਕੀਤੀਆਂ ਜਾਣਗੀਆਂ, ਪਰ ਉਹਨਾਂ ਨੇ ਕਹਿ ਦਿੱਤਾ ਸੀ ਕਿ ਨਹੀਂ, ਜਿਹੜੇ ਟਾਈਮ ਤੇ ਹੋ ਰਹੀਆਂ ਉਸੇ ਟਾਈਮ ਤੇ ਹੋਣਗੀਆਂ, ਕਿਉਂਕਿ ਕਰੋਨਾ ਵਾਇਰਸ ਦਾ ਕੋਈ ਪਤਾ ਨਹੀਂ ਕਿ ਹੁਣ ਇਹ ਸਾਲ ਚੱਲੇ, ਅਗਲੇ ਸਾਲ ਤੱਕ ਚੱਲੇ ਤੇ ਕਦੋਂ ਤੱਕ ਇਹਦਾ ਵੈਕਸੀਨ ਆਵੇ ਤੇ ਕਦੋਂ ਅਸੀਂ ਜਿਹੜਾ ਇਸ ਤੋਂ ਛੁਟਕਾਰਾ ਪਾਈਏ। ਪਰ ਜਿਹੜਾ ਹੈ ਇਲੈਕਸ਼ਨ ਹੋ ਗਈਆਂ ਨੇ ਤੇ ਉਹਦੇ ਵਿੱਚ ਦੋਨਾਂ ਸੀਟਾਂ ਦੇ ਉੱਤੇ ਲਿਬਰਲ ਪਾਰਟੀ ਨੇ ਜਿਹੜੀ ਜਿੱਤੀ ਹੈਗੀ ਹੈ ਤੇ MP ਜਿਹੜੇ ਲਿਬਰਲ ਪਾਰਟੀ ਤੋਂ ਬਣੇ। So Justin Trudeau and Liberal Party is very happy about that, and the reason being again the Liberals ਜਿਹੜਾ COVID-19 ਲਈ ਪਾਰਟੀ ਜਾਂ ਪ੍ਰਾਈਮ ਮਿਨਿਸਟਰ ਤੇ ਉਹਨਾਂ ਦੀ ਕੈਬਨਿਟ ਜਿਹੜਾ ਕੰਮ ਕਰ ਰਹੀ, ਕੈਨੇਡਾ ਦੇ ਵਿੱਚ ਬਹੁਤ ਸੋਹਣਾ ਕੰਮ ਹੋ ਰਿਹਾ। there is nothing perfect in the world, and ਸੋ ਉਹਦੇ ਸਦਕਾ ਇਹਨਾਂ ਦੀਆਂ ਦੋਵਾਂ ਸੀਟਾਂ ਨੇ ਜਿੱਤਣਾ ਇਹ ਬਹੁਤ ਵੱਡੀ ਉਹਨਾਂ ਲਈ ਜਿੱਤ ਹੈਗੀ ਹੈ, ਇੱਕ ਤਰ੍ਹਾਂ ਦਾ ਇੰਡੋਰਸਮੈਂਟ ਹੈਗਾ ਆ। ਅਤੇ ਇਸ ਕਰਕੇ ਵੀ ਜਦੋਂ ਵੀ ਕੋਈ ਬਿੱਲ ਆਉਂਦਾ ਹੈ ਜਾਂ ਕੋਈ ਵੀ ਆਉਂਦਾ, ਸੋ ਕੈਨੇਡੀਅਨ ਸੋਚਣ ਲੱਗ ਪੈਂਦੇ ਆ ਵੀ ਕਿਤੇ ਸਨੈਪ ਇਲੈਕਸ਼ਨ ਫੈਡਰਲੀ ਵੀ ਨਾ ਹੋ ਜੇ, ਕਿਉਂਕਿ federally Liberal Party is doing very well, Prime Minister Justin Trudeau is doing well। if ਮਤਲਬ ਜੇ ਉਹਨਾਂ ਨੇ ਸੋਚਿਆ ਕਿ ਹੁਣ opportunity ਹੈ ਤਾਂ they can call a snap election too, but that will be another thing to watch। ਬਾਕੀ ਅਰਸ਼ ਤੁਸੀਂ ਜਿਹੜੀ COVID-19 ਦੀ ਗੱਲ ਕੀਤੀ ਹੈ, ਇਸ ਬੜਾ ਟੁਕਵਾਂ ਇਸ਼ੂ ਹੈਗਾ ਆ ਜਿਹਦੀ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ। The COVID cases worldwide is spreading and increasing. In Europe it's a very very bad situation. In Germany they're thinking about lockdown again. Same thing in France. England is also in that picture. So Europe the number काफी increase. Italy is another one. And in a demonstration हो रहे हैं, even riots तक हुए हैं ताकि कई लोग ਇਹਦੇ ਖਿਲਾਫ ਵੀ ਹੈਗੇ ਆ। ਐਂਡ ਅਮਰੀਕਾ ਆਪਣੇ ਨੈਕਸਟ ਡੋਰ ਜਿਹੜੇ ਹੈਗੇ
over 50,000 cases a day. That's a huge number. Lot of deaths. And so COVID ਦੇ ਬਾਰੇ ਤੁਸੀਂ ਅੱਜ ਡਾਕਟਰ ਬੌਨੀ ਹੈਨਰੀ ਜਿਨ੍ਹਾਂ ਨੇ ਕੀ ਪ੍ਰੈਸ ਕਾਨਫਰੰਸ ਬਾਈ ਸਕਾਈਪ ਔਰ ਜ਼ੂਮ ਕੀਤੀ ਜਿਹਦੇ ਸਾਊਥ ਏਸ਼ੀਅਨ ਮੀਡੀਆ ਨੂੰ ਐਡਰੈਸ ਕੀਤਾ ਤੇ ਉਹਦਾ ਰੀਜ਼ਨ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਫਰੇਜ਼ਰ ਵੈਲੀ ਏਰੀਆ ਜਿੰਨਾ ਵੀ ਹੈਗਾ ਖਾਸ ਕਰਕੇ ਸਰੀ ਡੈਲਟਾ ਐਂਡ ਲੈਂਗਲੀ ਦੇ ਵਿੱਚ ਜਿਹੜੇ ਕੇਸ ਕਾਫੀ ਵਧੇ ਆ ਸੋ ਅੱਜ ਉਹ ਜਿਹੜੀ ਪ੍ਰੈਸ ਕਾਨਫਰੰਸ ਜਾਂ ਰਾਊਂਡ ਟੇਬਲ ਉਹਨਾਂ ਨੇ ਕੀ ਗੱਲਬਾਤ ਕੀਤੀ ਅਸੀਂ ਜੇ ਤੁਸੀਂ ਤਿੰਨ ਗੱਲਾਂ ਇਕੱਠੀਆਂ ਜਿਹੜੀਆਂ ਉਹ ਕਰ ਦਿੱਤੀਆਂ ਨੇ ਪਹਿਲੀ ਗੱਲ ਜਦੋਂ ਅਸੀਂ ਟੋਰਾਂਟੋ ਦੀ ਇਲੈਕਸ਼ਨਸ ਦੀ ਗੱਲ ਕਰ ਰਹੇ ਸੀ ਉਹਦੇ ਵਿੱਚ ਗ੍ਰੀਨ ਪਾਰਟੀ ਦੇ ਜਿਹੜੇ ਨਵੇਂ ਲੀਡਰ ਬਣੇ ਆ ਤਾਂ ਜਿਹੜੇ ਮੇ ਹੈਗੇ ਆ ਉਹਨਾਂ ਨੇ ਅਸਤੀਫਾ ਦਿੱਤਾ ਤਾਂ ਉਸ ਤੋਂ ਬਾਅਦ ਜਦੋਂ ਗ੍ਰੀਨ ਪਾਰਟੀ ਦੇ ਲੀਡਰ ਚੁਣੇ ਗਏ ਤਾਂ ਉਹ ਸੀ ਐਨਮੀ ਪੌਲ ਬਹੁਤ ਖਬਰਾਂ ਦੇ ਵਿੱਚ ਰਹੇ ਹੈਗੇ ਉਹ ਕਿ ਉਹ ਕਲਰ ਦੇ ਪਹਿਲੇ ਲੀਡਰ ਜਿਹੜੇ ਚੁਣੇ ਗਏ ਹੈਗੇ ਆ ਸੋ ਉਸ ਤੋਂ ਬਾਅਦ ਉਹਨਾਂ ਦੀ ਰੇਸ ਹੀ ਕਲਰ ਜਿਹੜੀ ਹੈਗੀ ਆ ਉਹਨਾਂ ਨੇ ਮਰਸੀ ਲੈਨ ਉਹ ਵੀ ਕਲਰ ਫੀਮੇਲ ਹੈਗੀ ਆ ਉਹਨਾਂ ਦੇ ਨਾਲ ਮੁਕਾਬਲਾ ਹੋਇਆ ਤਾਂ ਉਹਨਾਂ ਨੇ ਜਿੱਤ ਲਿਆ ਹੈਗਾ ਪਰ ਜਿਹੜੇ ਲੀਡਰ ਸੀਗੇ ਗ੍ਰੀਨ ਪਾਰਟੀ ਦੇ ਲੀਡਰ ਉਹ ਹਾਰ ਗਏ ਹੈਗੇ ਸੋ ਮਰਸੀ ਲੇਨ ਜਿੱਤ ਗਏ ਤੇ ਨਾਲ ਉਹਨਾਂ ਤੋਂ ਬਾਅਦ ਜਿਹੜੇ ਯਾਰਾ ਸੌਕਸ ਹੈਗੇ ਸੀਗੇ ਲਿਬਰਲਸ ਤੋਂ ਐਮਪੀ ਬਣੇ ਹੈਗੇ ਨੇ ਹੁਣ ਸਿਰਫ ਤੇ ਸਿਰਫ 700 ਵੋਟਾਂ ਦੇ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਟੋਰੀਜ਼ ਦੀ ਉਹ ਜਿਹੜੀ ਕਹਿ ਸਕਦੇ ਆ ਕਿ ਰਾਈਡਿੰਗ ਹੈਗੀ ਹੈ ਉਹ ਟੋਰੀਜ਼ ਹੀ ਜਿੱਤਦੇ ਆ ਰਹੇ ਆ ਪਰ ਉਹਨਾਂ ਨੇ ਟੋਰੀਜ਼ ਦੇ ਜਿਹੜੇ ਕੈਂਡੀਡੇਟ ਹੈਗੇ ਉਹਨਾਂ ਨੂੰ ਸਿਰਫ 700 ਵੋਟਾਂ ਦੇ ਨਾਲ ਹਰਾਇਆ ਹੈਗਾ ਸੋ ਟੋਰਾਂਟੋ ਸੈਂਟਰ ਤੇ ਯਾਰਕ ਸੈਂਟਰ ਇਹ ਦੋ ਸੀਟਾਂ ਜਿਹੜੀਆਂ ਹੁਣ ਐਮਪੀ ਜਿਹੜੇ ਬਣੇ ਹੈਗੇ ਉਹ ਲਿਬਰਲ ਦੇ ਨੇ ਤੇ ਲਿਬਰਲ ਦੇ ਖਾਤੇ ਦੇ ਵਿੱਚ ਇਹ ਸੀਟਾਂ ਗਈਆਂ ਹੈਗੀਆਂ ਨੇ ਸੋ ਕੰਗ੍ਰੈਚੁਲੇਸ਼ਨਸ ਟੂ them ਤੇ ਸੈਕੰਡ ਤੁਸੀਂ ਫੈਡਰਲ ਇਲੈਕਸ਼ਨ ਦੀ ਗੱਲ ਪਰ ਉਸ ਤੋਂ ਪਹਿਲਾਂ ਆਪਾਂ ਜੇ ਫੈਡਰਲ ਇਲੈਕਸ਼ਨ ਦੀ ਤੁਸੀਂ ਗੱਲ ਕਰ ਰਹੇ ਆ ਮੈਕਸਿਮ ਬਰਨੀ he was also one of the candidates so Canadian People's Party and I was surprised him to he lost his own seat and they tried to run it again but unfortunately he lost again so ਬਹੁਤ ਕੁਝ ਜਿਹੜਾ ਸਾਹਮਣੇ ਆ ਰਿਹਾ ਲੀਡਰਸ ਖੁਦ ਹਾਰ ਰਹੇ ਹੈਗੇ ਆਪਣੀ ਰਾਈਡਿੰਗ ਦੇ ਉੱਤੋਂ ਜੋ ਰਾਈਡਿੰਗ ਦੇ ਪੀਪਲ ਹੀ ਉਹਨਾਂ ਨੂੰ ਨਹੀਂ ਅੱਗੇ ਲੈ ਕੇ ਆ ਰਹੇ ਤੇ ਪਾਰਟੀ ਦਾ ਜਿਹੜਾ ਲੀਡਰ ਹੋਣ ਦਾ ਮੈਨੂੰ ਲੱਗਦਾ ਕਿਤੇ ਨਾ ਕਿਤੇ ਦੇਖਣਾ ਪੈਣਾ ਉਹਨਾਂ ਨੂੰ ਕਿ ਹੁਣ ਲੀਡਰ ਨੂੰ ਚੇਂਜ ਕੀਤਾ ਜਾਵੇ ਉਸ ਲੀਡਰ ਨੂੰ ਲੈ ਕੇ ਆਇਆ ਜਾਵੇ ਜਿਹੜਾ ਆਲਰੇਡੀ ਇਲੈਕਟਡ ਹੈਗਾ ਹੁਣ ਫੈਡਰਲ ਇਲੈਕਸ਼ਨ ਦੀ ਤੁਸੀਂ ਗੱਲ ਕੀਤੀ ਸੀ ਜੇ ਸਾਰਿਆਂ ਦੀਆਂ ਨਜ਼ਰਾਂ ਸੀਗੀਆਂ ਕਿ ਸ਼ਾਇਦ ਫੈਡਰਲ ਇਲੈਕਸ਼ਨ ਹੋ ਜਾਣ ਪੋਲਸ ਵੀ ਇਹ ਦੱਸ ਰਹੇ ਆ ਕਿ ਜਸਟਿਨ ਟਰੂਡੋ ਇਸ ਮੌਕੇ ਦਾ ਫਾਇਦਾ ਉਠਾ ਸਕਦੇ ਹੈਗੇ ਮੈਜੋਰਿਟੀ ਜਿੱਤ ਸਕਦੇ ਆ ਚਾਹੇ ਵੀ ਚੈਰਿਟੀ ਦਾ ਸਕੈਂਡਲ ਸਾਹਮਣੇ ਆਇਆ ਹੈਗਾ ਚਾਹੇ ਕੋਈ ਵੀ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ ਹੈਗੀਆਂ ਨੇ ਹੁਣ ਕੰਜ਼ਰਵੇਟਿਵਸ ਨੇ ਕਿਹਾ ਹੈਗਾ ਕਿ ਡਾਕੂਮੈਂਟਸ ਸ਼ੋ ਕਰੋ ਸਾਨੂੰ ਕਿ ਕੋਵਿਡ ਦੇ ਚੱਲਦਿਆਂ ਤੁਸੀਂ ਕੀ ਲੋਕਾਂ ਦੇ ਲਈ ਕੀਤਾ ਹੈਗਾ ਆ ਸਰਬ ਕਿੱਥੋਂ ਦਿੱਤੀ ਹੈਗੀ ਕੀ ਕੁਝ ਚੱਲ ਰਿਹਾ ਹੈਗਾ ਉਹਦੀ ਟਰਾਂਸਪੇਰੈਂਸੀ ਲੈ ਕੇ ਆਓ ਤਾਂ ਚੀਜ਼ਾਂ ਬਹੁਤ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਸਾਰੀਆਂ ਪਾਰਟੀਆਂ ਨੇ ਉਹਨਾਂ ਦੇ ਉਸ ਬਿੱਲ ਦੇ ਮਤੇ ਦੇ ਵਿੱਚ ਆਪਣਾ ਪਾਸ ਕੀਤਾ ਹੈਗਾ ਕਿ ਸਾਰਾ ਕੁਝ ਸਾਹਮਣੇ ਲੈ ਕੇ ਆਓ ਪਰ ਫਿਰ ਵੀ ਲੱਗ ਰਿਹਾ ਹੈਗਾ ਕਿ ਇੱਕ ਵੇਵ ਲਿਬਰਲਸ ਦੀ ਸਾਰੇ ਕੈਨੇਡਾ ਦੇ ਵਿੱਚ ਚੱਲ ਰਹੀ ਹੈਗੀ ਹੈ ਜਿਸ ਤਰ੍ਹਾਂ ਦੇ ਨਾਲ ਸਰਬ ਦਿੱਤਾ ਗਿਆ ਹੈ ਜਿਸ ਤਰ੍ਹਾਂ ਕੋਵਿਡ ਨੂੰ ਦੇਖਿਆ ਗਿਆ ਹੈਗਾ ਹੈਂਡਲ ਕੀਤਾ ਗਿਆ ਪਰ ਮੈਨੂੰ ਲੱਗਦਾ ਨਹੀਂ ਕਿ ਦੂਜੀਆਂ ਪਾਰਟੀਆਂ ਕਾਲ ਕਰਨ ਦੇਣਗੀਆਂ ਐਨਡੀਪੀ ਨੇ ਉਹਨਾਂ ਨੂੰ ਸਾਥ ਦੇ ਦਿੱਤਾ ਹੈਗਾ ਜਗਮੀਤ ਸਿੰਘ ਨੇ ਜਿਹੜੇ ਬਿੱਲ ਲੈ ਕੇ ਆਂਦੇ ਸੀ ਉਹਨਾਂ ਦਾ ਸਾਥ ਦੇ ਦਿੱਤਾ ਸੋ ਮੈਨੂੰ ਲੱਗਦਾ ਨਹੀਂ ਕਿ ਇਸ ਟਾਈਮ ਦੇ ਵਿੱਚ ਸਾਨੂੰ ਫੈਡਰਲ ਇਲੈਕਸ਼ਨ ਜਿਹੜੀਆਂ ਉਹ ਦੇਖਣੀਆਂ ਪੈਣਗੀਆਂ ਤੇ ਉਸ ਦੇ ਨਾਲ ਫੈਡਰਲ ਇਲੈਕਸ਼ਨ ਦੀ ਜਦੋਂ ਆਪਾਂ ਗੱਲ ਕਰ ਰਹੇ ਹਾਂ ਸੋ ਕੰਜ਼ਰਵੇਟਿਵ ਨਿਊ ਲੀਡਰ ਜਿਹੜੇ ਇਲੈਕਟਡ ਹੈ ਮਿਸਟਰ ਟੂਲ ਐਂਡ ਹੀ ਇਜ਼ ਨਾਟ ਅ ਵੈਲ ਨੋਨ ਫਿਗਰ ਉਹਨੂੰ ਬਾਕੀ ਲੋਕੀ ਜਾਣਦੇ ਨੇ ਵੈਸਟਰਨ ਕੈਨੇਡਾ ਦਾ ਤਾਂ ਉਹਨਾਂ ਬਾਰੇ ਪਤਾ ਹੀ ਨਹੀਂਗਾ ਸੋ ਉਹ ਕਹਿੰਦੇ ਵੀ ਜਿੰਨਾ ਚਿਰ ਉਹ ਅਪ ਟੂ ਸਪੀਡ ਹੋਣ ਐਂਡ ਉਹਨਾਂ ਦੇ ਪਕੜ ਹੋਵੇ ਇਸ਼ੂਜ਼ ਤੋਂ ਸੋ ਇਹ ਅਨਦਰ ਫੈਕਟਰ ਵੀ ਹੈਗਾ ਪੋਲੀਟੀਕਲੀ ਵੀ ਦ ਲੀਡਰ ਇਜ਼ ਨਾਟ ਰੈਡੀ ਨੋ ਇਟਸ ਨਾਟ ਅ ਬੈਡ ਟਾਈਮ ਟੂ ਕਾਲ ਇਲੈਕਸ਼ਨ ਪਰ ਮੇਰੇ ਖਿਆਲ ਜਿਹੜੀ ਪਬਲਿਕ ਹੈਗੀ ਹੈ ਜਿਹੜੇ ਪੀਪਲ ਹੈਗੇ ਆ ਉਹਨਾਂ ਇਲੈਕਸ਼ਨ ਦਾ ਐਪੀਟਾਈਟ ਨਹੀਂ ਹੈਗਾ ਕਿਉਂਕਿ ਮੈਂ ਆਹ BC ਇਲੈਕਸ਼ਨ ਦੇ ਦੌਰਾਨ ਵੀ ਜਦੋਂ ਲੋਕਾਂ ਨਾਲ ਗੱਲਬਾਤ ਹੋਈ ਹੈ ਸੋ ਪੀਪਲ ਆਰ scared, people are losing jobs, they're worried about their small businesses are shutting down. That's true. And we can't have a proper wedding or even a proper funeral. It's not right time to call an election ਕਿਉਂਕਿ ਹੁਣ ਅਸੀਂ ਫਲੂ ਸੀਜ਼ਨ ਦੇ ਵਿੱਚ ਜਾ ਰਹੇ ਹੈਗੇ ਆ ਕਿਉਂਕਿ ਅਸੀਂ ਦੇਖਿਆ ਹੈਗਾ ਆ ਕਿ ਜਿੱਥੇ ਸਰਦੀਆਂ ਹੁੰਦੀਆਂ ਨੇ ਵਿੰਟਰ ਸੀਜ਼ਨ ਹੁੰਦਾ ਆ ਉੱਥੇ ਕੋਵਿਡ ਹੋਰ ਵੀ ਵਰਸਟ ਹੋ ਜਾਂਦਾ ਹੈਗਾ ਆ ਸੋ ਫਲੂ ਸੀਜ਼ਨ ਦੇ ਕਰਕੇ ਹੁਣ ਇਹ ਵੀ ਨਹੀਂ ਪਤਾ ਲੱਗ ਰਿਹਾ ਕਿ ਸਾਨੂੰ ਫਲੂ ਹੈਗਾ ਨਾਰਮਲ ਫਲੂ ਹੈਗਾ ਆ ਜਾਂ ਸਾਨੂੰ ਕੋਵਿਡ ਦੇ ਸਿੰਪਟਮ ਹੈਗੇ ਨੇ ਸੋ ਬਹੁਤ ਸਾਰੇ ਲੋਕ ਸਕੇਅਰਡ ਵੀ ਹੈਗੇ ਨੇ ਹੁਣ ਅਸੀਂ BC ਦੀ ਗੱਲ ਕਰੀਏ ਜਿੱਥੇ ਸਾਨੂੰ ਇੰਨੀ ਸ਼ਾਬਾਸ਼ੀ ਮਿਲਦੀ ਸੀ ਇੰਨਾ ਕੁਝ ਕਿਹਾ ਜਾ ਰਿਹਾ ਸੀ ਕਿ BC ਨੇ ਕੰਟਰੋਲ ਕੀਤਾ ਹੋਇਆ ਐਵਰੀ ਡੇ 200 ਤੋਂ ਪਲੱਸ ਜਿਹੜੇ ਕੇਸ ਸਾਨੂੰ ਦੇਖਣ ਨੂੰ ਮਿਲ ਰਹੇ ਹੈਗੇ ਆ ਤੇ ਰਿਸਟ੍ਰਿਕਸ਼ਨਸ ਵੀ ਡੇ ਟੂ ਡੇ ਸਾਹਮਣੇ ਆ ਰਹੀਆਂ ਨੇ ਐਜ਼ ਯੂ ਸੈਡ ਕਿ ਅੱਜ ਬੋਨੀ ਹੈਨਰੀ ਨੇ ਟੈਲੀ ਕਾਨਫਰੰਸ ਕੀਤੀ ਸੀਗੀ ਫਰੇਜ਼ਰ ਵੈਲੀ ਦੇ ਵਿੱਚ ਅੱਜ 3 ਵਜੇ ਉਹਨਾਂ ਨੇ ਜਿਹੜੀ ਬਰੀਫਿੰਗ ਦਿੱਤੀ ਸੀਗੀ ਉਹ ਵੀ ਜਿਹੜੀ ਬਰੀਫਿੰਗ ਉਹਨਾਂ ਨੇ ਉੱਥੋਂ ਹੀ ਦਿੱਤੀ ਹੈ ਫਰੇਜ਼ਰ ਵੈਲੀ ਤੋਂ ਉਹਨਾਂ ਨੇ ਡਾਕਟਰਸ ਨੂੰ ਨਾਲ ਲਿਆ ਏਡਰੀਅਨ ਡਿਕਸ ਉਹਨਾਂ ਦੇ ਨਾਲ ਸੀਗੇ ਉਹਨਾਂ ਨੇ
ਸਾਨੂੰ ਦੱਸਿਆ ਹੈਗਾ ਕਿ ਫਰੇਜ਼ਰ ਵੈਲੀ ਦੇ ਵਿੱਚ ਇੰਨਾ ਮਾੜਾ ਹਾਲ ਹੈ ਕਿ ਪੂਰੇ BC ਦੇ ਵਿੱਚ ਸਭ ਤੋਂ ਵਧੀਆ ਮਾੜਾ ਹਾਲ ਜੇ ਗੱਲ ਕਰੀਏ ਤਾਂ ਫਰੇਜ਼ਰ ਵੈਲੀ ਦੇ ਵਿੱਚ ਹੈਗਾ ਆ। ਹੁਣ ਇਲੈਕਟਿਵ ਸਰਜਰੀਜ਼ ਸਾਡੇ ਰਿਜ਼ਿਊਮ ਹੋ ਗਈਆਂ ਸੀ, ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਜਰੀਜ਼ ਕੈਂਸਲ ਹੋ ਜਾਣ ਕਿਉਂਕਿ ਜਿਹੜੀ ਹਸਪੀਟਲਾਈਜੇਸ਼ਨ ਦੀ ਜਿਹੜੀ ਗਿਣਤੀ ਹੈਗੀ ਆ ਉਹ ਹੋਰ ਵੱਧ ਰਹੀ ਹੈ, ਦਿਨੋਂ ਦਿਨ ਵੱਧ ਰਹੀ ਹੈ, ਲੋਕ ਜ਼ਿਆਦਾ ਹਸਪੀਟਲ ਦੇ ਵਿੱਚ ਜਾ ਰਹੇ ਹੈਗੇ। ਸੋ ਉਹਨਾਂ ਨੇ ਰੀਜ਼ਨ ਵੀ ਦੱਸਿਆ ਕਿ ਪਾਰਟੀਆਂ ਕਰ ਰਹੇ ਹਾਂ, ਅਸੀਂ ਵਿਆਹ ਕਰ ਰਹੇ ਹੈਗੇ ਆ, ਚਾਹੇ ਅਸੀਂ ਫਿਊਨਰਲ ਦੇ ਲਈ ਜਾ ਰਹੇ ਹੈਗੇ ਆ, ਚਾਹੇ ਅਸੀਂ ਕਿਸੇ ਦੇ ਬੱਚਾ ਪੈਦਾ ਹੋਇਆ ਤਾਂ ਉਹਨੂੰ ਦੇਖਣ ਲਈ ਜਾ ਰਹੇ ਹੈਗੇ ਆ, ਪਾਰਟੀਆਂ ਆਰਗੇਨਾਈਜ਼ ਹੋ ਰਹੀਆਂ ਨੇ, ਬਰਥਡੇ ਪਾਰਟੀਆਂ ਹੋ ਰਹੀਆਂ ਹੈਗੀਆਂ ਨੇ। ਉਹਨਾਂ ਤੋਂ ਕੁਐਸਚਨ ਪੁੱਛਿਆ ਗਿਆ ਕਿ ਰੈਸਟੋਰੈਂਟਸ ਤੁਸੀਂ ਓਪਨ ਕਰਨ ਦੀ, ਬੈਂਕੁਏਟ ਹਾਲ ਤੁਸੀਂ ਓਪਨ ਕਰਨ ਦੀ ਕੋਈ ਸੋਚ ਰਹੇ ਆ? ਉਹਨਾਂ ਨੇ ਕਿਹਾ ਫਿਲਹਾਲ ਨਹੀਂ, ਅਸੀਂ ਨਹੀਂ ਸੋਚ ਰਹੇ। 6 ਦਾ ਜਿਹੜਾ ਉਹਨਾਂ ਨੇ ਰਿਸਟ੍ਰਿਕਸ਼ਨਸ ਲਾਈਆਂ ਹੈਗੀਆਂ ਨੇ, ਜੇ ਘਰ ਵਿੱਚ ਤੁਸੀਂ 6 ਜਾਣੇ ਆ ਤਾਂ 6 ਜਾਣੇ ਹੀ ਹੋਰ ਬੁਲਾ ਸਕਦੇ ਹੈਗੇ ਆ, ਇੱਕੋ ਬਬਲ ਦੇ ਹੋਣੇ ਚਾਹੀਦੇ ਹੈਗੇ ਆ। ਇਹ ਨਹੀਂ ਕਿ ਤੁਸੀਂ ਘਰ ਦੇ ਵਿੱਚ ਜੇ 8 ਜਾਣੇ ਹੈਗੇ ਆ ਤਾਂ ਤੁਸੀਂ ਹੁਣ ਸੋਚੋ ਅਸੀਂ 6 ਜਾਣੇ ਬੁਲਾ ਸਕਦੇ ਹੈਗੇ ਆ, ਪਰ ਇਹ ਹੈ ਕਿ ਤੁਸੀਂ ਇਹ ਵੀ ਨਹੀਂ ਕਿ 6 ਹੀ ਬੁਲਾਉਣੇ ਆ, ਤੁਸੀਂ ਘੱਟ ਵੀ ਕਰ ਸਕਦੇ। ਸੋ ਘੱਟ ਤੋਂ ਘੱਟ ਰਿਸਟ੍ਰਿਕਸ਼ਨ ਜਿੱਦਾਂ ਅਸੀਂ ਮਾਰਚ ਦੇ ਵਿੱਚ ਕੀਤਾ ਸੀ, ਸਾਨੂੰ ਦੁਬਾਰਾ ਤੋਂ ਫਲੈਟ ਕਰਨ ਦੀ ਕਰਵ ਕੋਸ਼ਿਸ਼ ਕਰਨੀ ਚਾਹੀਦੀ ਹੈ, ਜੋ ਕਿ ਅਸੀਂ ਅਜੇ ਨਹੀਂ ਕਰ ਪਾ ਰਹੇ ਕਿਉਂਕਿ ਹੁਣ ਫੈਸਟਿਵ ਸੀਜ਼ਨ ਹੈਗਾ ਹੈ, ਥੈਂਕਸ ਗਿਵਿੰਗ ਹੋ ਕੇ ਗਈ ਹੈ। ਥੈਂਕਸ ਗਿਵਿੰਗ ਵਾਸ ਦ ਰੀਜ਼ਨ ਕਿ ਇੰਨੇ ਜ਼ਿਆਦਾ ਕੇਸ ਸਾਹਮਣੇ ਆਏ ਹੈਗੇ। ਸੋ ਹੁਣ ਉਸ ਤੋਂ ਬਾਅਦ ਹੁਣ ਹੈਲੋਵੀਨ ਆ ਰਹੀ ਹੈ, ਹੈਲੋਵੀਨ ਦੇ ਲਈ ਵੀ ਤੁਸੀਂ ਟ੍ਰਿਕ ਔਰ ਟ੍ਰੀਟ ਬਹੁਤ ਘੱਟ ਕਰਨ ਜਾਓ, ਇਮੀਡੀਏਟ ਫੈਮਿਲੀ ਮੈਂਬਰਸ ਇਕੱਠੇ ਹੋਵੋ। ਸੋ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਅੱਜ ਉਹਨਾਂ ਨੇ ਡਿਸਕਸ ਕੀਤੀਆਂ ਨੇ। ਸਕੂਲਾਂ ਦੀ ਗੱਲ ਉਹਨਾਂ ਤੋਂ ਕੀਤੀ ਗਈ ਕਿ ਸਕੂਲ ਨੂੰ ਤੁਸੀਂ ਖੁੱਲੇ ਰੱਖਣ ਦਾ ਜਿਹੜਾ ਡਿਸੀਜਨ ਲਿਆ ਹੈਗਾ ਆ ਉਹ ਤੁਸੀਂ ਬਦਲੋਗੇ ਕਿਉਂਕਿ ਸਕੂਲ ਦੇ ਵਿੱਚ ਵੀ 32 ਐਕਟਿਵ ਆਊਟਬ੍ਰੇਕਸ ਹੈਗੀਆਂ ਨੇ, ਕਈ ਸਕੂਲ ਬੰਦ ਕਰ ਦਿੱਤੇ ਗਏ ਨੇ। ਜੀ ਬਿਲਕੁਲ, ਜੇ ਫਰੇਜ਼ਰ ਵੈਲੀ ਦੀ ਗੱਲ ਕਰੀਏ ਤਾਂ 10 ਸਾਲ ਤੋਂ ਘੱਟ ਦੇ ਜਿਹੜੇ ਬੱਚੇ 328 ਬੱਚੇ ਜਿਹੜੇ ਕੋਵਿਡ ਦੇ ਹੈਗੇ ਨੇ, ਸਿੰਪਟਮ ਉਹਨਾਂ ਦੇ ਵਿੱਚ ਹੈਗੇ ਨੇ, ਜੀ ਸਿੰਪਟਮ ਹੈਗੇ ਨੇ। ਤੇ ਨਾਲ ਹੁਣ ਜੇ ਅਸੀਂ ਦੂਜੀਆਂ ਵੈਲੀਜ਼ ਦੀ ਗੱਲ ਕਰੀਏ ਤਾਂ ਉਹਦੇ ਵਿੱਚ 158 ਬੱਚੇ ਜਿਹੜੇ ਆ ਉਹ ਕੋਵਿਡ-19 ਸਿਸਟਮ ਹੈਗੇ ਨੇ। ਸੋ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਉਹ ਕਹਿੰਦੇ ਫਿਰ ਵੀ ਅਸੀਂ ਕੇਅਰਫੁਲੀ ਕੰਮ ਕਰ ਰਹੇ ਹਾਂ, ਬੱਚੇ ਸਕੂਲਾਂ ਦੇ ਵਿੱਚ ਆ ਰਹੇ ਹੈਗੇ ਨੇ ਤੇ ਅਸੀਂ ਹਜੇ ਨਹੀਂ ਸੋਚਿਆ ਕਿ ਅਸੀਂ ਸਕੂਲ ਬੰਦ ਕਰਾਂਗੇ ਕਿਉਂਕਿ ਹੁਣ ਦਸੰਬਰ ਦੇ ਵਿੱਚ ਤਾਂ ਆਲਰੇਡੀ ਥੋੜੇ ਦਿਨ ਜਾਣਾ ਤੇ ਉਸ ਤੋਂ ਬਾਅਦ ਫਿਰ ਬੱਚਿਆਂ ਨੂੰ ਛੁੱਟੀਆਂ ਹੋ ਜਾਣੀਆਂ, ਸਮਰ ਜਿਹੜੀ ਵਿੰਟਰ ਬ੍ਰੇਕ ਹੈਗੀ ਆ ਉਹ ਆ ਜਾਣੀ ਹੈ, ਕ੍ਰਿਸਮਸ ਦੀਆਂ ਛੁੱਟੀਆਂ ਆ ਜਾਣੀਆਂ। ਸੋ ਕ੍ਰਿਸਮਸ ਵੀ ਚਾਹੇ ਜਸਟਿਨ ਟਰੂਡੋ ਹੈਗੇ ਨੇ, ਚਾਹੇ ਕੈਲਗਰੀ ਦੇ ਵਿੱਚ ਹੈਗੇ ਨੇ ਟਾਪ ਡਾਕਟਰ, ਚਾਹੇ BC ਦੇ ਟਾਪ ਡਾਕਟਰ ਹੈਗੇ ਨੇ ਕਿ ਦਿਸ ਇਜ਼ ਨਾਟ ਟਾਈਮ ਟੂ ਸੈਲੀਬ੍ਰੇਟ ਕ੍ਰਿਸਮਸ ਔਰ ਐਨੀ ਬਿਗ ਪਾਰਟੀਜ਼। ਐਂਡ ਇਸ ਦੇ ਨਾਲ ਤੁਸੀਂ ਅੱਜ ਕਾਨਫਰੰਸ ਕਾਲ ਜਿਹੜੀ ਟੈਲੀ ਕਾਨਫਰੰਸ ਕਾਲ ਡਾਕਟਰ ਬਨੀ ਹੈਨਰੀ ਨਾਲ ਹੋਈ ਹੈ, ਉਸ ਦੇ ਵਿੱਚ ਇਹਨਾਂ ਨੇ ਕੋਈ ਜਿਹੜੇ ਆਪਣੇ ਪਬਲਿਕ ਇਵੈਂਟਸ ਹੈਗੇ ਆ ਜਿਵੇਂ ਕੋਈ ਵੈਡਿੰਗ ਲਾ ਲਓ, ਕੋਈ ਪਿੱਛੇ ਟੈਂਟ ਲਾ ਕੇ ਵੈਡਿੰਗ ਕਰਦਾ ਆ ਜਾਂ ਫਿਊਨਰਲ, ਉਹਦੇ ਬਾਰੇ ਕੋਈ ਨੰਬਰਸ ਉਹਨਾਂ ਨੇ ਦੱਸੇ? ਸ਼ੀ ਸੈਡ ਦੈਟ ਵਾਸ ਦ ਰੀਜ਼ਨ ਕਿ ਤੁਸੀਂ ਜਿਹੜੇ ਜ਼ਿਆਦਾ ਇੱਕ ਵਾਰ ਵੈਡਿੰਗਸ ਹੋ ਜਾਂਦੀਆਂ ਸੀਗੀਆਂ ਤੇ ਉਹਦੇ ਲਈ ਤੁਸੀਂ ਜ਼ਿਆਦਾ ਜਾਣੇ ਇਕੱਠੇ ਹੋ ਜਾਂਦੇ ਸੀਗੇ। ਸੋ 50 ਤੁਹਾਨੂੰ ਕਿਹਾ ਗਿਆ, ਪਰ ਤੁਸੀਂ ਆਏ ਵੀ ਨਹੀਂ ਹੈਗਾ ਕਿ ਬੈਕਯਾਰਡ ਦੇ ਵਿੱਚ 50 ਇਕੱਠੇ ਕਰ ਲਓ। 50 ਸੇਫ ਉਦੋਂ ਹੋਣੇ ਚਾਹੀਦੇ ਆ ਕਿ ਜਦੋਂ ਉਹਨਾਂ ਦਾ ਡਿਸਟੈਂਸ ਪ੍ਰੋਪਰ ਹੋਵੇ, ਡਿਸਟੈਂਸ ਮੇਨਟੇਨ ਕੀਤਾ ਗਿਆ ਹੋਵੇ, ਫਿਜ਼ੀਕਲ ਡਿਸਟੈਂਸ ਹੋਵੇ, ਤੁਸੀਂ ਪ੍ਰੋਪਰ ਸੈਨੀਟਾਈਜ਼ਿੰਗ ਕੀਤੀ ਹੋਵੇ ਤੇ ਤੁਹਾਡੇ ਕੋਲ ਇਨਫ ਸਪੇਸ ਹੋਵੇ। ਇਹ ਨਹੀਂ ਕਿ ਬਹੁਤ ਥੋੜੀ ਸਪੇਸ ਹੈਗੀ ਹੈ ਤੇ ਤੁਸੀਂ 50 ਬੰਦੇ ਜਿਹੜੇ ਇਕੱਠੇ ਕਰ ਰਹੇ ਹੈਗੇ ਆ। ਸੋ ਉਹਨਾਂ ਨੇ ਕਿਹਾ ਕਿ ਘੱਟ ਤੋਂ ਘੱਟ ਜਿਹੜੀਆਂ ਪਾਰਟੀਆਂ ਕਰੋ ਤੇ ਘੱਟ ਤੋਂ ਘੱਟ ਜਿਹੜੇ ਵਿਆਹ ਸ਼ਾਦੀਆਂ ਜਿਹੜੀਆਂ ਉਹ ਅਟੈਂਡ ਕਰੋ। ਦਾਈਓ ਤਾਂ ਉਹਨਾਂ ਨੇ ਬੈਂਕੁਏਟ ਹਾਲ ਜਿਹੜੇ ਬੰਦ ਕੀਤੇ ਆ। ਸੋ ਜਿੰਨਾ ਹੋ ਸਕੇ ਤੁਸੀਂ ਇਮੀਡੀਏਟ ਫੈਮਿਲੀ ਮੈਂਬਰਸ ਦੇ ਨਾਲ ਰਹੋ, ਹੋਰ ਉਹਨਾਂ ਨੇ ਇਸ ਤੋਂ ਇਲਾਵਾ ਕੁਝ ਵੀ ਨਹੀਂ ਦੱਸਿਆ। ਸੋ ਇਹ ਅਰਸ਼ ਦੀ ਅੱਜ ਗੱਲਬਾਤ ਟੈਲੀ ਕਾਨਫਰੰਸ ਇਹਨਾਂ ਨੇ ਜੁਆਇਨ ਕੀਤੀ ਜਿਹੜੇ ਕਿ ਸਾਊਥ ਏਸ਼ੀਅਨ ਮੀਡੀਆ ਨਾਲ ਡਾਕਟਰ ਬੌਨੀ ਹੈਨਰੀ ਦੀ ਗੱਲਬਾਤ ਹੋਈ। ਸੋ ਇਹ ਇੱਕ ਰੀਅਲ ਥ੍ਰੈਟ ਜਿਹੜੀ ਹੈਗੀ ਪੈਰਾਡੈਮਿਕ ਜਿਹੜਾ ਹੈਗਾ ਆ ਤੇ ਬੜੀ ਖਤਰਨਾਕ ਬਿਮਾਰੀ ਹੈ, ਕਾਫੀ ਫਾਸਟ ਇਹ ਸਪਰੈਡ ਹੋ ਰਹੀ ਹੈ। ਸੋ ਇਟਸ ਐਵਰੀਬਾਡੀਜ਼ ਬਿਜ਼ਨਸ ਕਿਉਂਕਿ ਉਹਦੇ ਤੁਸੀਂ ਜੇ ਆਪਾਂ ਡੀਪਲੀ ਅਰਸ਼ ਸੋਚੀਏ, ਜੇ ਇੱਕ ਬਿਜ਼ਨਸ ਤੇ ਜਾਂ ਕਿਸੇ ਵਰਕ ਪਲੇਸ ਤੇ ਆਫਿਸ ਦੇ ਵਿੱਚ ਜੇ 1 ਪਰਸਨ ਡਾਇਗਨੋਸ ਹੁੰਦਾ, ਸੋ ਦੇ ਹੈਵ ਟੂ ਕੁਆਰੰਟੀਨ 14 ਦਿਨਾਂ ਲਈ ਤੇ ਬਾਕੀ ਜਿਹੜੇ ਮੈਂਬਰ ਹੈਗੇ ਆ ਉਹਨਾਂ ਨੂੰ ਕੁਆਰੰਟੀਨ ਕਰਨਾ ਪੈਂਦਾ। ਸੋ ਦਾ ਰਿਪਲ ਇਫੈਕਟ ਇਜ਼ ਅ ਵੈਰੀ ਵੈਰੀ ਹਾਈ। ਸੋ ਇਸ ਕਰਕੇ ਜਿਹੜੀ ਪ੍ਰੀਕਾਸ਼ਨਸ ਹੈਗੀ ਆ ਜਿਹੜੇ ਕਿ ਹੈਲਥ ਕੇਅਰ ਪ੍ਰੋਵਾਈਡਰਸ ਆਲਵੇਜ਼ ਆਪਾਂ ਨੂੰ ਗੱਲ ਕਰਦੇ ਆ ਰਹੇ ਜਿਵੇਂ ਤੁਸੀਂ ਦੱਸਿਆ ਆ। ਸੋ ਉਹ ਆਪਾਂ ਨੂੰ ਜਿਹੜੀ ਪ੍ਰੀਕਾਸ਼ਨ ਜਿਹੜੀ ਰੱਖਣੀ ਹੈ, ਪ੍ਰੋਪਰ ਡਿਸਟੈਂਸਿੰਗ ਰੱਖਣੀ, ਹੈਂਡ ਵਾਸ਼ਿੰਗ ਕਰਨੀ, ਮਾਸਕ ਪਾਉਣਾ। ਸੋ ਜਿਹੜੇ ਆਪਣੇ ਹੱਥ 'ਚ ਚੀਜ਼ਾਂ ਆ ਉਹਦਾ ਆਪਾਂ ਨੂੰ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਬਾਕੀ ਜਿਵੇਂ ਤੁਸੀਂ ਕਿਹਾ ਕਿ ਇਹ ਫਲੂ ਸੀਜ਼ਨ ਹੈਗਾ, ਜਿਹੜਾ ਫਲੂ ਸ਼ਾਟ ਹੈ, ਮੇਰੇ ਡਾਕਟਰਸ ਨਾਲ ਗੱਲ ਹੋਈ ਸੀਗੀ, ਪਹਿਲਾਂ ਆਪਾਂ ਸੋਚ ਲਏ ਜੀ ਇਹਦੇ ਸਾਈਡ ਇਫੈਕਟ ਹੈ, ਦਿਸ ਹੈ ਦੈਟ ਹੈ, ਬਟ ਨਾਓ ਦੇ ਆਰ ਰਿਕਮੈਂਡਿੰਗ ਦੈਟ ਐਵਰੀਬਡੀ ਸ਼ੁੱਡ ਹੈਵ ਅ ਫਲੂ ਸ਼ਾਟ। ਉਹਦੇ ਨਾਲ ਤੁਹਾਡੇ ਜਿਹੜੇ ਚਾਂਸਿਸ ਹੈਗੇ ਆ ਮਤਲਬ ਕੋਵਿਡ ਹੋਣ ਦੇ ਉਹ ਵੀ ਘੱਟ ਜਾਂਦੇ ਆ, ਬਿਕੋਜ਼ ਐਟ ਲੀਸਟ ਤੁਹਾਡਾ ਫਲੂ ਲਾਈਕ ਜਿਹੜੇ ਸਿਸਟਮ
ਸਿਮਟਮਸ ਹੈ ਵੈਰੀ ਸਿਮਿਲਰ ਟੂ COVID-19 ਸਿਮਟਮਸ ਜਿਵੇਂ ਤੁਸੀਂ ਕਿਹਾ। ਸੋ ਇਸ ਕਰਕੇ ਜਿਹੜਾ ਫਲੂ ਸ਼ਾਟ ਹੈ ਉਹ ਮਤਲਬ ਹੁਣ ਅਵੇਲੇਬਲ ਹੈ ਆਪਣੇ ਲੋਟ ਆਫ ਫਾਰਮੇਸੀਜ਼ ਹੈਵ ਦੈਟ। ਆਈ ਵੈਂਟ ਟੂ ਫਾਰਮੇਸੀ ਐਂਡ ਗੈਟ ਮਾਈ ਡਨ ਐਂਡ ਸੋ ਇਹ ਜਿਹੜਾ ਫਲੂ ਸ਼ਾਟ ਜਿਹੜਾ ਲਵਾਉਣਾ ਉਹ ਵੀ ਬਹੁਤ ਜ਼ਰੂਰੀ ਹੈ। ਬਿਲਕੁਲ, ਵਾਇਰਸ ਕਿਧਰੇ ਵੀ ਨਹੀਂ ਗਿਆ, ਇੱਥੇ ਹੀ ਆ ਵਾਇਰਸ ਹਜੇ, ਕਿਉਂਕਿ ਵੈਕਸੀਨ ਨਹੀਂ ਆਈ ਹੈਗੀ, ਪ੍ਰੋਪਰ ਵੈਕਸੀਨ ਨਹੀਂ ਆਈ ਹੈਗੀ। ਸਾਨੂੰ ਜਿਹੜੀਆਂ ਗਾਈਡਲਾਈਨਸ ਮਾਰਚ ਵਿੱਚ ਸੀਗੀਆਂ ਉਹੀ ਸੇਮ ਗਾਈਡਲਾਈਨਸ ਚੱਲੀਆਂ ਆ ਰਹੀਆਂ ਨੇ, ਚਾਹੇ ਇਕਨੋਮੀ ਦੁਬਾਰਾ ਰਿਜ਼ਿਊਮ ਹੋ ਗਈ ਹੈਗੀ ਹੈ, ਪਰ ਫਿਰ ਵੀ ਇਹ ਨੌਬਤ ਨਾ ਆ ਜਾਵੇ ਕਿ ਸਾਨੂੰ ਦੁਬਾਰਾ ਇਕਨੋਮੀ ਨੂੰ ਬੰਦ ਕਰਨੀ ਪਵੇ। ਇਸ ਦੇ ਲਈ ਸਾਨੂੰ ਖੁਦ ਹੀ ਆਪਣੇ ਨਿੱਜੀ ਤੌਰ ਦੇ ਉੱਤੇ, ਆਪਣੇ ਤੌਰ ਦੇ ਉੱਤੇ, ਇੰਡੀਵਿਜੂਅਲ ਤੌਰ ਦੇ ਉੱਤੇ ਸਾਨੂੰ ਚਾਹੀਦਾ ਕਿ ਅਸੀਂ ਇਹਨਾਂ ਪ੍ਰੀਕਾਸ਼ਨਸ ਨੂੰ ਵਰਤੀਏ, ਅਸੀਂ ਇਹਨਾਂ ਜਿਹੜੀਆਂ ਗਾਈਡਲਾਈਨਸ ਆ ਇਹਨਾਂ ਨੂੰ ਫੋਲੋ ਕਰੀਏ। ਕਿਉਂਕਿ ਜਦੋਂ ਫਲੂ ਸ਼ਾਟ ਦੀ ਗੱਲ ਆਉਂਦੀ ਹੈ ਤਾਂ ਮੈਂ ਹੀ ਕਿਸੇ ਡਾਕਟਰ ਨਾਲ ਗੱਲ ਕਰ ਰਹੀ ਸੀ ਤਾਂ ਉਹਨਾਂ ਨੂੰ ਪੁੱਛਿਆ ਕਿ ਕਈ ਲੋਕ ਨਵੇਂ ਵੀ ਆਏ ਨੇ ਤੇ ਉਹ ਡਰਦੇ ਨੇ ਕਿ ਅਸੀਂ ਤਾਂ ਕਦੇ ਲਗਵਾਇਆ ਨਹੀਂ, ਪਤਾ ਨਹੀਂ ਕੀ ਹੋ ਜਾਣਾ ਫਲੂ ਸ਼ਾਟ ਦੇ ਨਾਲ, ਜਾਂ ਜਿਹੜੇ ਰਹਿ ਵੀ ਕਿੰਨੇ ਟਾਈਮ ਤੋਂ ਰਹੇ ਨੇ ਉਹ ਕਹਿੰਦੇ ਨੇ ਆਏ ਕੀ ਹੋ ਜਾਂਦਾ, ਜਾਂ ਕਈਆਂ ਨੂੰ ਹੁੰਦਾ ਕਿ ਜੇ ਫਲੂ ਸ਼ਾਟ ਲੱਗ ਗਿਆ ਤੇ ਮੈਂ ਤਾਂ ਸੱਚੀ ਮੈਨੂੰ ਤਾਂ ਉਹ ਹੋ ਜਾਣਾ ਆ, ਫੀਵਰ ਹੋ ਜਾਣਾ ਆ, ਜਾਂ ਮੈਨੂੰ ਸੱਚੀ ਫਲੂ ਹੋ ਜਾਣਾ ਹੈ। ਸੋ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਵਹਿਮ ਹੁੰਦੇ ਨੇ ਕਿ ਇਹ ਨਾ ਹੋ ਜਾਵੇ, ਉਹ ਨਾ ਹੋ ਜਾਵੇ। ਉਹ ਕਹਿੰਦੇ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ, ਤੁਹਾਨੂੰ ਜ਼ਰੂਰ ਇਹ ਫਲੂ ਸ਼ਾਟ ਲਗਵਾਉਣਾ ਚਾਹੀਦਾ। ਤੁਹਾਨੂੰ ਫੈਮਿਲੀ ਡਾਕਟਰ ਤੁਹਾਨੂੰ ਕਾਲ ਕਰ ਰਹੇ ਹੈਗੇ, ਫਾਰਮੇਸੀਜ਼ ਤੁਹਾਨੂੰ ਕਾਲ ਕਰ ਰਹੀਆਂ ਹੈਗੀਆਂ ਨੇ ਕਿ ਤੁਸੀਂ ਆ ਕੇ ਲਗਵਾ ਜਾਓ ਜਿਹੜੇ ਵੀ ਜੇ ਤੁਸੀਂ ਰੈਗੂਲਰ ਹੈਗੇ ਹੋ ਜਿਹੜੀ ਫਾਰਮੇਸੀ ਦੇ ਵਿੱਚ। ਸੋ ਜ਼ਰੂਰ ਸਾਨੂੰ ਜਿਹੜਾ ਫਲੂ ਸ਼ਾਟ ਇਸ ਵਾਰ ਜਿਹੜਾ ਲਗਵਾਉਣਾ ਚਾਹੀਦਾ ਹੈਗਾ। ਹੁਣ ਅਸੀਂ ਜੇ ਇਲੈਕਸ਼ਨਸ ਦੀ ਗੱਲ ਕਰ ਹੀ ਰਹੇ ਹਾਂ ਤਾਂ ਇੱਕ ਹੀ ਇਲੈਕਸ਼ਨ ਸਾਨੂੰ ਇਗਨੋਰ ਨਹੀਂ ਕਰਨੀਆਂ ਚਾਹੀਦੀਆਂ ਜਿੰਨੀ ਨਜ਼ਰ, ਸਾਰਿਆਂ ਦੀ ਨਜ਼ਰ ਜਿਹਦੇ ਤੇ ਲੱਗੀ ਹੋਈ ਹੈ। ਗੈਸ ਕਰੋ, ਅਮਰੀਕਨ ਇਲੈਕਸ਼ਨ। ਉਹ ਅੱਛਾ ਮੈਂ ਕਿਹਾ ਵੀ ਪਹਿਲਾਂ ਆਪਾਂ ਜਿਹੜੀ ਕੋਵਿਡ ਦੱਸ ਫਨੀ ਆਈ ਤੁਹਾਡੇ ਦੱਸ I thought, what is a difficult question she asked me, ਪਰ anyways ਆਪਾਂ ਅਮਰੀਕਨ ਇਲੈਕਸ਼ਨਸ ਦੀ ਵੀ ਗੱਲ ਕਰਦੇ ਹਾਂ, ਪਰ ਕੋਵਿਡ ਦਾ ਆਪਾਂ ਪਹਿਲਾਂ ਜਦੋਂ ਇਸ ਟੌਪਿਕ ਤੇ ਹੈਗੇ ਇਹਨੂੰ ਥੋੜ੍ਹਾ ਜਿਹਾ ਆਪਾਂ ਰੈਪ ਅਪ ਕਰ ਲਈਏ। ਵੈਰੀ ਨਾਈਸਲੀ ਸੈਡ ਕਿ ਜਿਹੜਾ ਤੁਸੀਂ ਫਲੂ ਸ਼ਾਟ ਦਾ ਕਿਹਾ ਆ ਉਹਦੇ ਬਾਅਦ ਜਿਹੜੀ ਨਵੀਂ ਕਮਿਊਨਿਟੀਜ਼ ਆਈਆਂ ਆ ਜਾਂ ਸਟੂਡੈਂਟਸ ਆਏ ਆ, ਇਹਦਾ ਮਿਸਕਨਸੈਪਸ਼ਨ ਜਾਂ ਜਿਵੇਂ ਤੁਸੀਂ ਕਿਹਾ ਵਿਆਹ ਹੈ ਵਹਿਮ, ਉਹ ਮਤਲਬ ਉਹਨਾਂ ਤੋਂ ਬਚ ਕੇ ਉਹਦੇ ਕੋਈ ਸਾਈਡ ਇਫੈਕਟਸ ਵਗੈਰਾ ਨਹੀਂ ਗੇ। ਜਦੋਂ ਤੁਸੀਂ ਸ਼ਾਟ ਲਵਾਉਂਦੇ ਹੋ ਤੁਹਾਨੂੰ ਕਹਿੰਦੇ ਆ ਕਿ ਯੂ ਸਟੇ ਦੇਅਰ 15 ਮਿੰਟਸ, ਉਹ 15 ਮਿੰਟ 'ਚ ਕੋਈ ਨਾ ਰਿਐਕਸ਼ਨ ਹੋਇਆ ਜਾਂ ਨਾ ਕੁਛ ਹੋਇਆ ਦੈਨ ਯੂ ਆਰ ਫਾਈਨ। ਸੋ ਇਸ ਕਰਕੇ ਜਿਸ ਤਰ੍ਹਾਂ ਤੁਸੀਂ ਕਿਹਾ ਇਹ ਬਹੁਤ ਜ਼ਰੂਰੀ ਹੈ। ਉਸ ਦੇ ਨਾਲ ਨਾਲ ਯੂ ਹੈਵ ਅ ਲਿਟਲ ਡਾਟਰ, ਆਈ ਥਿੰਕ ਇਜ਼ 3 or 4 year old? 5 eh? Time flies by. ਸੋ ਹੈਲੋਵੀਨ ਹੈ, ਤੁਸੀਂ ਉਹਨੂੰ ਹੈਲੋਵੀਨ ਤੇ ਲੈ ਕੇ ਜਾਣਾ ਆ, ਜੇ ਲੈ ਕੇ ਜਾਣਾ ਤੁਸੀਂ ਕੀ ਪ੍ਰੀਕਾਸ਼ਨ ਰੱਖੋਗੇ? ਪਹਿਲੀ ਤਾਂ ਗੱਲ, ਟ੍ਰਿਕ ਔਰ ਟ੍ਰੀਟ ਜਿਹੜੀ ਹੈ ਉਹ ਨਹੀਂ ਕਰਨੀ ਚਾਹੀਦੀ। ਤੁਸੀਂ ਟ੍ਰੀਟਸ ਲੈ ਕੇ ਆ ਸਕਦੇ ਹੋ, ਟ੍ਰਿਕਸ ਤੁਸੀਂ ਇਸ ਵਾਰ ਨਾ ਕਰੋ, ਇਹ ਕਿਹਾ ਗਿਆ ਹੈਗਾ ਆ। ਪਰ ਜੇ ਕਿਸੇ ਦੇ ਬੱਚੇ ਹੈਗੇ ਆ, ਛੋਟੇ ਬੱਚੇ ਘਰਾਂ ਦੇ ਵਿੱਚ ਹੈਗੇ ਆ, ਤਾਂ ਤੁਸੀਂ ਜੋ ਹੈ, ਕਿਉਂਕਿ ਅਸੀਂ ਸਾਲ ਭਰ ਇੰਤਜ਼ਾਰ ਕਰਦੇ ਹਾਂ ਕਿ ਕਦੋਂ ਹੈਲੋਵੀਨ ਆਏਗੀ, ਕਦੋਂ ਅਸੀਂ ਬੱਚਿਆਂ ਨੂੰ ਲੈ ਕੇ ਜਾਵਾਂਗੇ, ਕਿਉਂਕਿ ਬੱਚੇ ਆਲਰੇਡੀ ਸੋਚਣ ਲੱਗ ਜਾਂਦੇ ਆ ਕਿ ਮੈਂ ਕੀ ਬਣਨਾ ਹੈਗਾ ਆ, ਮੈਂ ਅੱਜ ਕਿਹੜੀ ਡਰੈਸ ਲੈ ਕੇ ਆਉਣੀ ਹੈ, ਅਸੀਂ ਕਿਹੜੀ ਕਾਸਟਿਊਮ ਲੈਣੀ ਹੈਗੀ ਹੈ। ਪਰ ਇਸ ਵਾਰ ਥੋੜਾ ਡਿਫਰੈਂਟ ਹੈਗਾ ਆ, ਪਰ ਇਹ ਨਹੀਂ ਕਿ ਅਸੀਂ ਬੱਚਿਆਂ ਨੂੰ ਕਿਤੇ ਲੈ ਕੇ ਨਹੀਂ ਜਾ ਰਹੇ। ਤੁਸੀਂ ਕੁਝ ਡਿਫਰੈਂਟ ਪਲਾਨ ਕਰ ਸਕਦੇ ਹੋ, ਤੁਸੀਂ ਕੋਈ ਵੀ ਇੱਕ ਗੇਮ ਪਲਾਨ ਕਰ ਸਕਦੇ ਆ, ਆਪਣੇ ਨੇਬਰਹੁੱਡ ਦੇ ਵਿੱਚ ਰਾਊਂਡ ਲਗਾ ਕੇ ਆ ਸਕਦੇ ਹੈਗੇ ਆ। ਜੇ ਤੁਸੀਂ ਆਪਣੇ ਨੇਬਰਸ ਨੂੰ ਨਹੀਂ ਨੌਕ ਕਰ ਰਹੇ, ਟ੍ਰਿਕ ਔਰ ਟ੍ਰੀਟ ਦੇ ਲਈ ਨਹੀਂ ਜਾ ਰਹੇ, ਤਾਂ ਤੁਸੀਂ ਡਿਫਰੈਂਟ ਗੇਮਸ ਪਲਾਨ ਕਰ ਸਕਦੇ ਹੋ। ਤੁਸੀਂ ਈਸਟਰ ਨੂੰ ਮਿਕਸ ਕਰ ਸਕਦੇ ਆ, ਤੁਸੀਂ ਜਿਹੜੀਆਂ ਕੈਂਡੀਜ਼ ਹੈਗੀਆਂ ਉਹਨਾਂ ਨੂੰ ਲੁਕੋ ਕੇ ਰੱਖ ਸਕਦੇ ਆ, ਤੁਸੀਂ ਕਹਿੰਦੇ ਲੱਭੋ ਤੁਸੀਂ ਕਿੱਥੇ ਆ, ਫਿਰ ਤੁਹਾਨੂੰ ਹੋਰ ਕੈਂਡੀਜ਼ ਮਿਲਣਗੀਆਂ, ਤੁਸੀਂ ਖੁਦ ਕੈਂਡੀਜ਼ ਬਾਏ ਕਰਕੇ ਆਪਣੇ ਬੱਚਿਆਂ ਨੂੰ ਦੇ ਸਕਦੇ ਆ। ਸੋ ਡਿਫਰੈਂਟ ਅਲਟਰਨੇਟਿਵਸ ਤੁਹਾਨੂੰ ਲੱਭ ਲੈਣੇ ਚਾਹੀਦੇ ਆ ਤਾਂ ਕਿ ਬੱਚੇ ਵੀ ਬੋਰ ਨਾ ਹੋਣ ਤੇ ਉਹਨਾਂ ਦਾ ਜਿਹੜਾ ਹੈਲੋਵੀਨ ਆ ਉਹ ਵੀ ਸਹੀ ਤਰ੍ਹਾਂ ਦਾ ਹੋ ਜਾਵੇ। ਸੋ ਉਹਨਾਂ ਨੂੰ ਕਾਸਟਿਊਮ ਜ਼ਰੂਰ ਜਿਹੜਾ ਲੈ ਕੇ ਦਿਓ, ਉਹਨਾਂ ਨੂੰ ਕਹੋ ਕਿ ਜੇ ਤੁਸੀਂ ਨਹੀਂ ਬਾਹਰ ਜਾ ਰਹੇ ਤਾਂ ਤੁਸੀਂ ਘਰ ਦੇ ਵਿੱਚ ਆਪਣੇ ਬੈਕਯਾਰਡ ਦੇ ਵਿੱਚ ਕੁਝ ਛੋਟਾ ਪਲਾਨ ਕਰ ਸਕਦੇ। ਤਾਂ ਉਹਦੇ ਨਾਲ ਇਹ ਬਹੁਤ ਸੋਹਣਾ ਪੁਆਇੰਟ ਹੈ, ਕਿਉਂਕਿ ਜਿਹੜੇ ਨੇਬਰਹੁੱਡ 'ਚ ਮੈਂ ਹੁਣ ਲੇਟਲੀ ਮੂਵ ਹੋਇਆ ਉੱਥੇ ਕਾਫੀ ਛੋਟੇ ਬੱਚੇ ਹੈਗੇ ਐਂਡ ਲੋਟ ਆਫ ਹਾਊਸਿਸ ਆਰ ਡੈਕੋਰੇਟਡ। ਹੈਲੋਵੀਨ ਬਹੁਤ ਸੋਹਣੀ ਡੈਕੋਰੇਸ਼ਨਸ ਵਗੈਰਾ ਕੀਤੀਆਂ, ਕਿਉਂਕਿ ਕੋਵਿਡ ਦੇ ਵਿੱਚ ਜਿਹੜੇ ਦੂਜੇ ਇਸ਼ੂ ਉੱਭਰ ਕੇ ਆਏ, ਆਈਸੋਲੇਸ਼ਨ ਹੋ ਗਈ, ਲੋਕੀ ਮੈਂਟਲ ਹੈਲਥ, ਸਪਾਊਸਲ ਅਬਿਊਜ਼, ਕਿਉਂਕਿ ਲੋਕੀ ਯੂਜ਼ ਟੂ ਨਹੀਂ ਸੀ ਇਕੱਲੇ ਰਹਿਣਾ। ਸੋ ਇਸ ਕਰਕੇ ਫੈਸਟੀਵਲ ਦਾ ਜਿਹੜਾ ਹੈਗਾ ਆ, ਜਿਵੇਂ ਤੁਸੀਂ ਕਿਹਾ ਆ, ਉਹਨੂੰ ਸੈਲੀਬ੍ਰੇਟ ਤਾਂ ਕਰੋ ਪਰ ਸੇਫਲੀ। ਜਿਸ ਤਰ੍ਹਾਂ ਕਿ ਕਿਹਾ ਕੈਂਡੀਜ਼ ਵਗੈਰਾ ਜੇ ਤੁਸੀਂ ਨੇਬਰਹੁੱਡ ਜਾਂਦੇ ਆ ਜਾਂ ਪੀਪਲ ਜਿਹੜੇ ਤੁਸੀਂ ਜਾਣਦੇ ਆ, ਸੋ ਜਦੋਂ ਹੈਂਡ ਆਊਟ ਵੀ ਕਰਨੀ ਹੈ, ਇੱਕ ਤਾਂ ਰੈਪਡ ਅਪ ਜਿਹੜੇ ਹੈਗੇ ਆ, ਖੁੱਲੀ ਕੈਂਡੀ ਦਾ ਤਾਂ ਹੁਣ ਟਾਈਮ ਰਿਹਾ ਹੀ ਨਹੀਂਗਾ, ਬਿਕਾਜ਼ ਇਟ ਕੈਨ ਬੀ ਡੇਂਜਰਸ, ਦੇਰ ਆਰ ਆਲ ਕਾਈਂਡ ਆਫ ਪੀਪਲ। ਸੋ ਜਿਹੜੇ ਪੈਕਡ ਪੈਕੇਜਿਸ ਹੈਗੇ ਆ, ਫਿਰ ਮਤਲਬ ਕੌਨਸੈਪਟ ਦੱਸਿਆ ਵੀ ਹਾਕੀ ਸਟਿਕ ਆ, ਉੱਥੇ ਤੁਸੀਂ ਇਸ ਤਰ੍ਹਾਂ ਬਣਾਓ ਤਾਂ ਕਿ ਉਹ ਹਾਕੀ ਸਟਿਕ 5-6 ਫੁੱਟ ਦੀ ਹੁੰਦੀ ਹੈ, ਸੋ ਥੋੜ੍ਹਾ ਡਿਸਟੈਂਸ ਵੀ ਰਹਿ ਜਾਂਦਾ, ਤੁਸੀਂ ਉਹ ਕੈਂਡੀ ਹੈਂਡ ਆਊਟ ਵੀ ਕਰ ਸਕਦੇ ਆ। ਸੋ ਕਹਿਣ ਦਾ ਮਤਲਬ ਇਹ ਹੈ, ਦ ਪਰਸਨ ਫੈਮਿਲੀ ਹੂਜ਼ handing out the candies have a mask, the people who are doing a trick and treating they have a mask. So ਆਪਾਂ ਜਿੰਨਾ ਵੀ ਉਹਨੂੰ ਆਪਣੇ
ਅੰਡਰ ਰੈਪਸ ਰੱਖ ਸਕਦੇ ਹਾਂ, ਜਿੰਨਾ ਪ੍ਰੀਕਾਸ਼ਨ ਰੱਖ ਸਕਦੇ ਹਾਂ ਉਹ ਆਪਾਂ ਨੂੰ ਰੱਖਣਾ ਚਾਹੀਦਾ ਹੈ। ਔਰ ਯੂ ਕੈਨ ਕੀਪ ਵਾਈਪਸ ਤੁਸੀਂ ਰੱਖ ਸਕਦੇ ਹੋ ਕਿ ਜਦੋਂ ਤੁਹਾਨੂੰ ਕੋਈ ਕੈਂਡੀ ਜਾਂ ਕੋਈ ਵੀ ਟ੍ਰੀਟ ਮਿਲਦੀ ਹੈਗੀ ਹੈ ਤੁਸੀਂ ਉਹਨੂੰ ਜਿਹੜਾ ਉਹਦਾ ਕਵਰ ਹੈਗਾ ਉਹਨੂੰ ਵਾਈਪ ਕਰ ਸਕਦੇ ਆ ਤੇ ਫਿਰ ਆਪਣੇ ਬੈਗ 'ਚ ਪਾ ਸਕਦੇ ਆ। ਸੋ ਆਲਟਰਨੇਟਿਵਸ ਤੁਹਾਨੂੰ ਆਪ ਸੋਚਣੇ ਪੈਣੇ ਹੈਗੇ ਆ ਜੇ ਤੁਸੀਂ ਜਾ ਵੀ ਰਹੇ ਹੈਗੇ ਆ, ਲੈ ਵੀ ਰਹੇ ਹੈਗੇ ਆ ਕੈਂਡੀਜ਼, ਪਰ ਜ਼ਿਆਦਾ ਇਹ ਹੈ ਕਿ ਤੁਸੀਂ ਖੁਦ ਵੀ ਬਾਈ ਕਰਕੇ ਦੇ ਸਕਦੇ ਆ ਬੱਚਿਆਂ ਨੂੰ ਜੇ ਤੁਸੀਂ ਨਹੀਂ ਦੇ ਜਾ ਰਹੇ ਹੈਗੇ ਟ੍ਰੀਟ ਦੇ ਲਈ। ਲੈਟਸ ਗੋ ਬੈਕ ਟੂ ਯੂਰ ਟ੍ਰਿਵੀਆ ਕੁਐਸਚਨ ਟੂ ਮੀ। ਯੈਸ, ਕਿਹੜੇ ਇਲੈਕਸ਼ਨ ਇਲੈਕਸ਼ਨਸ ਕਿਉਂਕਿ ਕੱਲ ਜਦੋਂ ਕ੍ਰਿਸਟੀਆ ਫਰੀਲੈਂਡ ਸਾਡੇ ਜਿਹੜੇ ਹੁਣ ਫੋਰਨ ਮਿਨਿਸਟਰ ਵੀ ਹੈਗੇ ਨੇ ਤੇ ਨਾਲ ਸਾਡੇ ਡਿਪਟੀ ਪ੍ਰਾਈਮ ਮਿਨਿਸਟਰ ਵੀ ਹੈਗੇ ਨੇ, ਉਹ ਇੱਕ ਕਾਨਫਰੰਸ ਨੂੰ ਕਰ ਰਹੇ ਸੀਗੇ ਪ੍ਰੈਸ ਕਾਨਫਰੰਸ। ਸ਼ੀ ਇਜ਼ ਅ ਫਾਈਨੈਂਸ ਮਿਨਿਸਟਰ ਨਾਓ। ਯੈਸ, ਫਾਈਨੈਂਸ ਮਿਨਿਸਟਰ ਜਿਹੜੇ ਨੇ ਉਹਨਾਂ ਨੇ ਉਹ ਜਿਹੜੇ ਫੋਰਨ ਮਿਨਿਸਟਰ ਰਹਿ ਚੁੱਕੇ ਨੇ ਪਹਿਲਾਂ ਤੇ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਤੁਸੀਂ, ਕਿਉਂਕਿ ਉਹਨਾਂ ਨੇ ਨਾਫਟਾ ਦੇ ਵਿੱਚ ਬਹੁਤ ਵਧੀਆ ਰੋਲ ਨਿਭਾਇਆ ਸੀਗਾ, ਸੋ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਹੁਣ ਆਈਦਰ ਕੋਈ ਵੀ ਜਿੱਤਦਾ ਹੈਗਾ ਆ ਤਾਂ ਤੁਸੀਂ ਕੀ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਇਹਨਾਂ ਇਲੈਕਸ਼ਨਸ ਨੂੰ। ਤਾਂ ਉਹਨਾਂ ਨੇ ਵੀ ਕਿਹਾ ਕਿ ਇਹ ਕੋਈ ਵੀ ਡਿਨਾਈ ਨਹੀਂ ਕਰ ਸਕਦਾ ਕਿ ਜਿਹੜੀ ਅਮਰੀਕਨ ਇਕਨੋਮੀ ਹੈਗੀ ਹੈ ਤੇ ਕੈਨੇਡੀਅਨ ਇਕਨੋਮੀ ਹੈਗੀ ਹੈ, ਅਮਰੀਕਨ ਇਕਨੋਮੀ ਦਾ ਕੈਨੇਡਾ ਦੀ ਇਕਨੋਮੀ ਤੇ ਕੋਈ ਇੰਪੈਕਟ ਨਹੀਂ, ਬਹੁਤ ਵੱਡਾ ਇੰਪੈਕਟ ਹੈਗਾ ਆ। ਸੋ ਉਹਨਾਂ ਨੇ ਕਿਹਾ ਕਿ ਅਸੀਂ ਸਾਡੀਆਂ ਨਜ਼ਰਾਂ ਤਾਂ ਹੈਗੀਆਂ ਨੇ ਪਰ ਅਸੀਂ ਜਿਵੇਂ ਪਿਛਲੇ 4 ਸਾਲਾਂ ਦੇ ਵਿੱਚ ਜਾਂ ਪਿਛਲੇ ਕਈ ਸਾਲਾਂ ਤੋਂ ਕੰਮ ਕਰਦੇ ਆ ਰਹੇ ਹਾਂ ਅਮਰੀਕਾ ਦੇ ਨਾਲ, ਉਸ ਤਰ੍ਹਾਂ ਹੀ ਕੰਮ ਕਰਨਾ ਜਾਰੀ ਰੱਖਾਂਗੇ। ਕੋਈ ਵੀ ਪ੍ਰੈਜ਼ੀਡੈਂਟ ਬਣਦਾ ਹੈਗਾ ਆ ਤਾਂ ਅਸੀਂ ਉਹਨਾਂ ਦੇ ਨਾਲ ਉਸ ਤਰ੍ਹਾਂ ਹੀ ਕੰਮ ਕਰਾਂਗੇ ਜਿਸ ਤਰ੍ਹਾਂ ਮੈਂ ਪਿਛਲੇ 4 ਸਾਲਾਂ ਦੇ ਵਿੱਚ ਕੀਤਾ ਹੈਗਾ ਆ। ਸੋ ਉਹਨਾਂ ਨੂੰ ਵੀ ਉਹ ਵੀ ਐਕਸਾਈਟਡ ਹੈਗੇ ਨੇ ਕਿ ਕੀ ਹੋ ਰਿਹਾ ਅਮਰੀਕਾ ਦੇ ਵਿੱਚ, ਤੇ ਮੈਨੂੰ ਲੱਗਦਾ ਪੂਰੀ ਆਲ ਓਵਰ ਦ ਵਰਲਡ ਲੋਕ ਐਕਸਾਈਟਡ ਨੇ ਤੇ ਕਿ ਉੱਥੇ ਵੀ ਇਲੈਕਸ਼ਨ ਹੋ ਰਹੀਆਂ ਨੇ, ਉੱਥੇ ਬਿਗੇਸਟ ਇਲੈਕਸ਼ਨ ਹੋ ਰਹੀਆਂ ਨੇ ਕੋਵਿਡ ਟਾਈਮ ਦੇ ਵਿੱਚ, ਜਿੱਥੇ ਕੋਵਿਡ ਨੂੰ ਕੁਝ ਸਮਝਿਆ ਨਹੀਂ ਜਾ ਰਿਹਾ ਪਰ ਉੱਥੇ 2.5 ਲੱਖ ਤੋਂ ਉੱਤੇ ਮੌਤਾਂ ਜਿਹੜੀਆਂ ਹੋ ਗਈਆਂ ਨੇ ਤੇ ਪ੍ਰਿਡਿਕਟ ਇਹ ਕੀਤਾ ਗਿਆ ਕਿ 5 ਲੱਖ ਤੱਕ ਮੌਤਾਂ ਉੱਥੇ ਹੋ ਸਕਦੀਆਂ ਨੇ। ਸੋ ਬਹੁਤ ਬੁਰਾ ਹਾਲ ਜਿਹੜਾ ਅਮਰੀਕਾ ਦਾ ਇਸ ਵੇਲੇ ਹੋਇਆ ਹੈ, ਪਰ ਇਲੈਕਸ਼ਨ ਹੋ ਰਹੇ ਨੇ, ਇਲੈਕਸ਼ਨ ਦੇ ਵਿੱਚ ਵੀ ਕੁਝ ਪਤਾ ਨਹੀਂ ਕੀ ਹੋ ਜਾਣਾ ਕਿਉਂਕਿ 3 ਤਰੀਕ ਬਹੁਤ ਥੋੜੇ ਦਿਨ ਰਹਿ ਗਏ ਇਲੈਕਸ਼ਨ ਦੇ ਵਿੱਚ। ਸੋ ਜਿਵੇਂ ਅਰਸ਼ ਤੁਸੀਂ ਕਿਹਾ ਕਿ ਜਿਹੜਾ US ਇਲੈਕਸ਼ਨ ਹੈ ਇਜ਼ ਹੈਪਨਿੰਗ, 5 ਦਿਨ ਰਹਿ ਗਏ, ਇਸ ਟਿਊਜ਼ਡੇ ਨਵੰਬਰ 3 ਨੂੰ ਉੱਥੇ ਇਲੈਕਸ਼ਨ ਹੋਣਾ, ਉਸ ਦੇ ਰਾਤ ਤੱਕ ਆਪਾਂ ਨੂੰ ਪਤਾ ਲੱਗ ਜਾਣਾ ਮੋਸਟ ਲਾਈਕਲੀ, ਐਂਡ ਦੇਰ ਇਜ਼ ਅ ਲੋਟ ਆਫ ਮੇਲ ਇਨ ਬੈਲਟ, ਮਾਈਟ ਟੇਕ ਅਨਦਰ ਕਪਲ ਆਫ ਵੀਕਸ ਲਾਈਕ ਇਨ ਬ੍ਰਿਟਿਸ਼ ਕੋਲੰਬੀਆ, ਪਰ ਆਪਾਂ ਨੂੰ ਤਾਂ ਇੱਥੇ ਕਲੀਅਰ ਹੋ ਗਿਆ ਸੀ। ਸੋ ਨੰਬਰ 1 ਜਿਵੇਂ ਤੁਸੀਂ ਕ੍ਰਿਸਟੋਫਰ ਫਰੀਲੈਂਡ ਦੀ ਗੱਲ ਕੀਤੀ ਹੈ, ਜਿਹੜੇ ਆਪਣੇ ਪ੍ਰਾਈਮ ਮਿਨਿਸਟਰ ਹੈ ਜਾਂ ਕੈਬਨਿਟ ਵਗੈਰਾ ਹੈਗੇ ਆ ਉਹ ਆਪਦਾ ਕੋਈ ਕਮੈਂਟ ਨਹੀਂ ਦੇ ਸਕਦੇ ਫੋਰਨ ਕੰਟਰੀਜ਼ ਦਾ, ਕੋਈ ਜਿੱਤੇ ਉਹਨਾਂ ਨੇ ਕੰਮ ਕਰਨਾ, ਡਜ਼ਨਟ ਮੈਟਰ ਹੂ ਵਿਨਸ। ਪਰ ਜਿਹੜੇ ਹੁਣ ਆਪਣੇ ਅਮਰੀਕਾ ਦੇ ਵਿੱਚ ਜਿਹੜੀ ਅਪਡੇਟ ਤੁਹਾਨੂੰ ਮੈਂ ਦੱਸ ਦਿਆਂ ਕੀ ਚੱਲ ਰਿਹਾ, 79 ਮਿਲੀਅਨ ਵੋਟਸ ਆਲਰੇਡੀ ਕਾਸਟ ਹੋ ਚੁੱਕੀਆਂ। ਸੋ ਦੈਟਸ ਏ 1/3 ਆਫ ਐਲੀਜੀਬਲ ਵੋਟਰਸ ਜਿਹੜੇ ਆ ਆਲਰੇਡੀ ਵੋਟਾਂ ਪਾ ਚੁੱਕੇ ਆ। ਦੂਜੇ ਪਾਸੇ ਜੇ ਪੋਲਸ ਦੀ ਦੇਖੀਏ, ਸੋ ਸਪੈਸ਼ਲੀ ਦ ਸਵਿੰਗ ਸਟੇਟਸ ਫਲੋਰੀਡਾ, ਪੈਨਸਿਲਵੇਨੀਆ, ਐਰੀਜ਼ੋਨਾ, ਸੋ ਉਹਨਾਂ 'ਚ ਜਿਹੜੇ ਹੈਗੇ ਆ ਮਿਸਟਰ ਬਾਈਡਨ is leading, Joe Biden is leading with the Kamala Harris team, so ਉਹ ਲੀਡ ਕਰ ਰਹੇ ਆ। So it will be very interesting, lot of interest in a American election, ਜਿਵੇਂ ਤੁਸੀਂ ਕਿਹਾ, ਨਾ ਕੇਵਲ ਉਹਦਾ ਕੈਨੇਡਾ ਤੇ because he is our biggest trade partner, ਉਹਦੇ ਨਾਲ ਉਹਨਾਂ ਦੀ ਜਿਹੜੀ ਫੋਰਨ ਪਾਲਿਸੀਜ਼ ਹੈ ਉਹਦਾ ਸਾਰੀ ਦੁਨੀਆ ਤੇ ਇੰਪੈਕਟ ਪੈਂਦਾ। ਸੋ ਇਟ ਵਿਲ ਬੀ ਵੈਰੀ ਇੰਟਰਸਟਿੰਗ ਇਨ 5 days ਟੂ ਸੀ ਕਿ ਕੌਣ ਨੈਕਸਟ ਪ੍ਰੈਜ਼ੀਡੈਂਟ ਬਣਦਾ ਆ, ਕਿਉਂਕਿ ਜਿਵੇਂ ਤੁਸੀਂ ਕਿਹਾ ਕਿ ਜਿਹੜੀ ਐਗਜ਼ਿਸਟਿੰਗ ਐਡਮਿਨਿਸਟ੍ਰੇਸ਼ਨ ਹੈਗਾ ਉਹਨਾਂ ਦੀ ਜਿਹੜੀਆਂ ਪਾਲਿਸੀਜ਼ ਹੈਗੀਆਂ, ਈਵਨ ਮਿਸਟਰ ਟਰੰਪ ਜਦੋਂ ਆਪਣੇ ਰੈਲੀ ਕਰਦੇ ਆ ਮਾਸਕ ਨਹੀਂ ਪਾ ਕੇ ਜਾਂਦੇ, ਜਾਂ ਉਹਨਾਂ ਦੀ ਟੀਮ ਜਿਹੜੀ ਹੈਗੀ ਹੈ ਉਹ ਮਾਸਕ ਨਹੀਂ ਪਾ ਕੇ ਜਾਂਦੇ, ਐਂਡ ਈਵਨ ਦ ਪੀਪਲ ਇਨ ਦ ਰੈਲੀ। So they're calling it a big spreader of COVID-19, and ਇਸ ਦੇ ਸਦਕਾ ਹੀ ਜਿਹੜੇ ਉੱਥੇ ਨੰਬਰ ਜਿਹੜੇ ਇਨਕਰੀਜ਼ ਹੋ ਰਹੇ ਆ। ਦੂਜੇ ਪਾਸੇ ਮਿਸਟਰ ਬਾਈਡਨ ਐਂਡ ਕੈਮਲਾ ਹੈਰਿਸ ਜਿਹੜੇ ਆ always they keep a precaution, they wear them, there is a mostly car or truck rallies that people come, keep a proper distance। so ਉਹਦਾ ਜਿਹੜਾ ਹੈਗਾ ਆ ਮਤਲਬ 2 ਜਿਹੜੇ ਖੇਮੇ ਹੈਗੇ ਆ, ਟਰੰਪ ਸਾਈਡ ਤੇ ਬਾਈਡਨ ਜਿਹੜਾ ਕੰਪੇਨ ਰਨ ਕਰਨ ਦਾ ਟੋਟਲੀ ਡਿਫਰੈਂਟ ਤਰੀਕਾ ਨਾਲ। ਬਿਲਕੁਲ, ਅਸੀਂ ਕੱਲ ਟਰੰਪ ਦਾ ਟਵੀਟ ਵੀ ਦੇਖਿਆ ਸੀਗਾ ਜਿੱਥੇ ਉਹਨਾਂ ਨੇ ਆਪਣੀ ਰੈਲੀ, ਜਿੱਥੇ ਉਹ ਹੈਲੀਕਾਪਟਰ ਦੇ ਵਿੱਚ ਬੈਠੇ ਆ ਤੇ ਉਹਨਾਂ ਦੇ ਹਜ਼ਾਰਾਂ ਜਿਹੜੇ ਸਮਰਥਕ ਹੈਗੇ ਉਹ ਥੱਲੇ ਟਰੰਪ ਨੂੰ ਦੇਖ ਰਹੇ ਹੈਗੇ ਆ, ਸ਼ੋਰ ਮਚਾ ਰਹੇ ਆ, ਮੋਢੇ ਦੇ ਨਾਲ ਮੋਢਾ ਖਹਿ ਰਿਹਾ ਉਹਨਾਂ ਦਾ, ਤੇ ਪੂਰੀ ਜਿਵੇਂ ਪਹਿਲਾਂ ਆਮ ਰੈਲੀ ਹੁੰਦੀ ਸੀ ਉਸ ਤਰ੍ਹਾਂ ਕਰ ਰਹੇ ਹੈਗੇ ਆ। ਤੇ ਉਧਰ ਉਹਨਾਂ ਨੇ ਨਾਲ ਹੀ ਕਲਿੱਪ ਐਡਿਟ ਕਰਕੇ ਪਾਇਆ ਬਾਈਡਨ ਦੀ ਰੈਲੀ ਦਾ, ਜਿੱਥੇ ਕਿ ਸਰਕਲਸ ਦੇ ਵਿੱਚ, ਚੇਅਰਸ ਦੇ ਵਿੱਚ ਲੋਕ ਬੈਠੇ ਹੈਗੇ ਨੇ। ਸੋ ਉਹ ਖੁਦ ਪੌੜੀਆਂ ਤੋਂ ਉਤਰ ਕੇ ਆ ਰਹੇ ਨੇ, ਪਰ ਉਹ ਦਿਖਾਉਣਾ ਇੱਥੇ ਚਾਹੁੰਦੇ ਨੇ ਕਿ ਦੇਖੋ ਵੀਕ ਬੰਦੇ
ਬੰਦਿਆਂ ਦੇ ਨਾਲ ਰੈਲੀ ਕਰ ਰਹੇ ਨੇ ਤੇ ਮੈਂ ਇੰਨੇ ਲੋਕਾਂ ਦੇ ਨਾਲ ਰੈਲੀ ਕਰ ਰਿਹਾ, ਮੇਰੇ ਮਗਰ ਬਹੁਤ ਸਾਰੀ ਵੇਵ ਹੈਗੀ ਆ, ਮੇਰੇ ਮਗਰ ਬਹੁਤ ਸਾਰੇ ਲੋਕ ਹੈਗੇ ਆ। ਪਰ ਉਹ ਇੱਥੇ ਇਹ ਭੁੱਲ ਗਏ ਹੈਗੇ ਕਿ ਇਹ ਹੀ ਉਹਨਾਂ ਦੇ ਜਿਹੜਾ ਟਵੀਟ ਸੀਗਾ ਉਹਨਾਂ ਦੇ ਨੈਗੇਟਿਵ ਚਲਾ ਗਿਆ ਕਿ ਕਰੋਨਾ ਵਾਇਰਸ ਦਾ ਟਾਈਮ ਆ ਤੇ ਤੁਸੀਂ ਇਹ ਨਹੀਂ ਕਰ ਸਕਦੇ। ਹੁਣ ਕੱਲ ਦੀ ਗੱਲ ਲੈ ਲਓ, ਜਦੋਂ ਅਸੀਂ ਦੇਖਿਆ ਕਿ ਇੱਕ ਪ੍ਰਾਈਵੇਟ ਪਲੇਨ ਉਹਨਾਂ ਦੀ ਰੈਲੀ ਦੇ ਉੱਪਰੋਂ ਦੀ ਲੰਘਿਆ ਤਾਂ ਉਹਨਾਂ ਨੂੰ ਫਾਈਟਰ ਜੈਟ ਜਿਹੜੇ ਮੰਗਾਉਣੇ ਪਏ। ਤਾਂ ਜਦੋਂ ਫਾਈਟਰ ਜੈਟ ਆਏ ਉਹਨਾਂ ਨੇ ਉਹਨਾਂ ਦਾ ਜਿਹੜੀ ਅੱਗ ਜਾਂ ਧੂਆਂ ਜਿਹੜਾ ਛੱਡਿਆ, ਕਿਉਂਕਿ ਉਹ ਦੱਸਣਾ ਚਾਹੁੰਦੇ ਸੀ ਕਿ ਇੱਥੇ ਰੈਲੀ ਹੋ ਰਹੀ ਹੈ। ਦੂਜਾ ਪਲੇਨ ਤਾਂ ਉੱਥੋਂ ਚਲਾ ਗਿਆ, ਪਰ ਟਰੰਪ ਪਹਿਲਾਂ ਤਾਂ ਹੈਰਾਨ ਹੋ ਗਏ ਤੇ ਫਿਰ ਕਹਿੰਦੇ ਦੇਖੋ ਉਹ ਮੇਰੇ ਲਈ ਤਾਂ ਫਾਈਟਰ ਜੈਟ ਮੇਰੇ ਲਈ ਰੈਲੀ ਕਰਨ ਆਏ ਆ, ਮੈਨੂੰ ਸ਼ੋਅ ਆਫ ਕਰਨ ਆਏ ਆ। ਫਿਰ ਉਹਨਾਂ ਨੇ ਆਪਣੇ ਹਥਿਆਰ ਨੂੰ, ਆਪਣੇ ਜਹਾਜ਼ਾਂ ਨੂੰ, ਇਹਨਾਂ ਨੂੰ ਆਪਣੀ ਤਾਰੀਫ ਕਰਨੀ ਸ਼ੁਰੂ ਕਰ ਦਿੱਤੀ, ਇਹ ਜਾਣੇ ਬਿਨਾਂ ਕਿ ਉਹ ਜਹਾਜ਼ ਕਿਉਂ ਆਇਆ ਸੀ। ਉਹਨਾਂ ਨੇ ਕਿਹਾ ਕੈਮਰੇ ਨੇ, ਮੀਡੀਆ ਨੇ ਇਹ ਚੀਜ਼ ਕਦੇ ਵੀ ਨਹੀਂ ਦਿਖਾਉਣੀ, ਮੀਡੀਆ ਦੇ ਨਿਸ਼ਾਨਾ ਲਾਉਣਾ ਹਮੇਸ਼ਾ ਨਹੀਂ ਭੁੱਲਦੇ। ਉਹ ਕਹਿੰਦੇ ਕਿ ਕੋਵਿਡ-19 ਵੀ ਮੀਡੀਆ ਵਾਲੇ ਜ਼ਿਆਦਾ ਵਧਾ ਚੜਾ ਕੇ ਦਿਖਾ ਰਹੇ ਹੈਗੇ। ਉਹਨਾਂ ਨੇ ਕਿਹਾ ਜਦੋਂ ਹੀ ਇਲੈਕਸ਼ਨ ਹੋਣੀ ਆ 3 ਤਰੀਕ ਨੂੰ, 4 ਤਰੀਕ ਨੂੰ ਇਹਨਾਂ ਨੇ ਕਹਿ ਦੇਣਾ ਹੈ ਕਿ ਜੀ ਸਭ ਕੁਝ ਨਾਰਮਲ ਹੈ, ਅਮਰੀਕਾ ਦੇ ਵਿੱਚ ਕੁਝ ਵੀ ਗਲਤ ਨਹੀਂ ਹੈਗਾ। ਸੋ ਮੀਡੀਆ ਨੂੰ ਵੀ ਫੇਕ ਮੀਡੀਆ ਇਹ ਕਹਿ ਰਹੇ ਆ ਕਿ ਫੇਕ ਮੀਡੀਆ ਹੈਗਾ ਆ, ਫੇਕ ਮੀਡੀਆ ਮੈਨੂੰ ਅੱਗੇ ਇਹ ਨਹੀਂ ਦਿਖਾ ਰਿਹਾ। ਉਧਰ ਜੇ ਓਬਾਮਾ ਦੀ ਗੱਲ ਕਰੀਏ, ਓਬਾਮਾ ਹੁਣ ਰੈਲੀਜ਼ ਕਰ ਰਹੇ ਨੇ ਜੋ ਬਾਈਡਨ ਦੇ ਲਈ। ਉਹਨਾਂ ਨੇ ਕਿਹਾ ਕਿ ਹੁਣ ਤਾਂ ਜਿਹੜੇ ਕਰੋਨਾ ਵਾਇਰਸ ਤੋਂ ਟਰੰਪ ਨਾਰਾਜ਼ ਹੈਗੇ ਨੇ ਕਿ ਉਹਨਾਂ ਨੂੰ ਮੀਡੀਆ ਅੱਗੇ ਲੈ ਕੇ ਆ ਰਿਹਾ, ਮੇਰੀ ਕੋਈ ਗੱਲ ਹੀ ਨਹੀਂ ਕਰ ਰਿਹਾ। ਸੋ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਪਰ ਇਲੈਕਸ਼ਨ ਦੀ ਤੁਸੀਂ ਗੱਲ ਕੀਤੀ ਕਿ ਉਸ ਦਿਨ ਕਲੀਅਰ ਹੋ ਜਾਊਗਾ, ਪਰ ਬਹੁਤੇ ਰਿਜ਼ਲਟ ਜਿਹੜੇ ਨੇ ਉਹ ਬਾਅਦ ਵਿੱਚ ਆਉਣਗੇ, ਕਿਉਂਕਿ 5 ਜਨਵਰੀ ਤੱਕ ਜਿਹੜੇ ਟਰੰਪ ਹੈਗੇ ਆ ਉਹ ਰਾਸ਼ਟਰਪਤੀ ਦਾ ਰੋਲ ਜਿਹੜਾ ਨਿਭਾਉਣਗੇ। 20 ਜਨਵਰੀ ਨੂੰ ਜਿਹੜਾ ਹੈ ਨਵਾਂ ਰਾਸ਼ਟਰਪਤੀ ਜਿਹੜਾ ਚੁਣਿਆ ਜਾਣਾ ਹੈਗਾ। ਜੇ 20 ਜਨਵਰੀ ਤੱਕ ਵੀ ਕੋਈ ਰਿਜ਼ਲਟ ਨਹੀਂ ਸਾਹਮਣੇ ਆਉਂਦਾ ਜਾਂ ਕਲੀਅਰ ਪਿਕਚਰ ਸਾਹਮਣੇ ਨਹੀਂ ਆਉਂਦੀ ਤਾਂ ਜਿਹੜੇ ਉਪ ਰਾਸ਼ਟਰਪਤੀ ਆ ਉਹ ਅਹੁਦਾ ਸੰਭਾਲ ਲੈਂਦੇ ਆ। ਪਰ ਹੁਣ ਉਹ ਵੀ ਕੈਂਡੀਡੇਟ ਹੈਗੇ ਆ। ਜੇ ਹੁਣ ਫਿਰ ਵੀ ਉਹ ਕੈਂਡੀਡੇਟ ਹੈਗੇ ਆ ਕਿਉਂਕਿ ਉਹ ਵੀ ਨਹੀਂ ਹੁਣ ਰਾਸ਼ਟਰਪਤੀ ਦਾ ਰੋਲ ਕਰ ਸਕਦੇ, ਤਾਂ ਉਸ ਦੇ ਲਈ ਜਿਹੜੇ ਨੈਂਸੀ ਪੈਲੋਸੀ ਹੈਗੇ ਹਾਊਸ ਰਿਪਰੈਜ਼ੈਂਟੇਟਿਵ, ਫਿਰ ਉਹ ਟੇਕ ਓਵਰ ਕਰ ਲੈਣਗੇ ਉਸ ਸੀਟ ਨੂੰ। ਪਰ ਉਦੋਂ ਤੱਕ ਜਾਣ ਦਾ ਫਿਲਹਾਲ ਮੈਨੂੰ ਲੱਗਦਾ ਨਹੀਂ, ਕਿਉਂਕਿ ਜੇ ਟਰੰਪ ਦੀ ਮੰਨੀਏ ਤਾਂ ਉਹ ਫੈਸਲੇ ਨੂੰ ਮੰਨਣ ਵਾਲੇ ਨਹੀਂ, ਉਹ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਜਾਣਗੇ। ਉਹ ਕਹਿ ਰਹੇ ਆ ਕਿ ਸੁਪਰੀਮ ਕੋਰਟ ਦੇ ਵਿੱਚ ਜਾਣਾ ਹੈ ਚਾਹੇ ਕੁਛ ਮਰਜ਼ੀ ਹੋ ਜਾਵੇ, ਕਿਉਂਕਿ ਰਿਜ਼ਲਟ ਦੇ ਵਿੱਚ ਕੁਝ ਵੀ ਹੋ ਸਕਦਾ। ਮੇਲ ਇਨ ਬੈਲਟ ਜਿਹੜਾ ਹੈ ਉਹ ਖਰਾਬ ਹੋ ਸਕਦੇ ਨੇ। ਹੁਣ ਉਹ ਲੋਕਾਂ ਨੂੰ ਇਹ ਵੀ ਗਲਤ ਮੈਸੇਜਿੰਗ ਦੇ ਰਹੇ ਹੈਗੇ ਨੇ ਕਿ ਜੇ ਮੇਲ ਇਨ ਬੈਲਟ ਕੀਤਾ ਤਾਂ ਇਨ ਪਰਸਨ ਵੀ ਵੋਟਾਂ ਪਾਇਓ। ਸੋ ਇਹ ਟੈਲੀ ਕਰਨ ਦੇ ਵਿੱਚ ਕਿ ਕਿਹਨੇ ਡਬਲ ਵੋਟ ਪਾਈ ਹੈਗੀ ਆ, ਇਹ ਵੀ ਟਾਈਮ ਲੱਗ ਸਕਦਾ ਹੈਗਾ। ਮੇਲ ਇਨ ਬੈਲਟ ਤੇ ਟਾਈਮ ਲੱਗ ਸਕਦਾ। ਸੋ ਬਹੁਤ ਕੁਝ ਇੰਟਰਸਟਿੰਗ ਹੋਣ ਵਾਲਾ ਆਉਣ ਵਾਲਾ ਜਿਹੜਾ ਟਾਈਮ ਹੈਗਾ ਨਾ, 4 ਤਰੀਕ 3 ਤਰੀਕ ਸ਼ਾਮ ਨੂੰ ਕੁਝ ਵੀ ਹੋ ਸਕਦਾ ਅਮਰੀਕਾ ਦੇ ਵਿੱਚ। ਦੈਟਸ ਵੈਰੀ ਟਰੂ ਅਰਸ਼। ਐਂਡ ਜੇ ਆਪਾਂ ਦੇਖਿਆ ਜਾਈਏ the importance of this election, so lot of Republicans and lot of old staffers of Mr. Trump gone to the Democratic Party, and they openly coming on CNN and MSNBC and openly telling people to support Mr. Joe Biden, and because of the extreme policies of him. And you're 100% right. Maybe the results will be not clear unless it's absolutely clear, like our NDP results were clear, and then we will have a clear trend that's going to happen. But it might take a couple of weeks. I hope it will not go that far, like you said, Nancy Pelosi will take over as a president. So it's a very interesting time, and because of the intensity and the importance of that election, Mr. Barack Obama, former president, is campaigning for Joe Biden with a very, very compelling message that why it's important. So race relations are the worst. There's another murder happened recently in USA. The rallies happening there. I think that in US, the worst race relations we ever seen with the blacks and other people. And it's a very disturbing. We see the rallies, we think the rioting, and on top of that, natural disasters. With the global warming and environment, there is a lot of issues happening in the world. It's very concerning. We have to stay tuned in, get involved, and make sure that, you know, the beautiful country like Canada and province like British Columbia, make sure that every citizen chip in and do their part to make sure that our next generations are safe. Because if we look at the pandemic worldwide, the things are happening worldwide, and there is a fighting and the conflict are going on worldwide. So is this sadka arsh, ਇਹ ਹੋਰ ਵੀ ਜ਼ਰੂਰੀ ਹੈ ਜਿਹੜੇ ਹਿਊਮਨ ਵੈਲਿਊਜ਼ ਹੈ,
ਜਿਹੜੀ ਕੁਆਲਿਟੀਜ਼ ਆਫ ਲਾਈਫ ਹੈ ਉਹਦੀ ਇੰਪੋਰਟੈਂਸ ਮੇਰੇ ਖਿਆਲ ਹੋਰ ਵੀ ਵੱਧ ਗਈ। ਬਿਲਕੁਲ ਤੁਸੀਂ ਜਿਵੇਂ ਦੱਸਿਆ ਹੈਗਾ ਕਿ ਰੇਸਿਜ਼ਮ ਹੋ ਗਿਆ, ਅਸੀਂ ਜਦੋਂ ਦੇਖਦੇ ਹੈਗੇ ਆ ਕਿ ਕਲਾਈਮੇਟ ਚੇਂਜ ਦਾ ਚੱਲ ਰਿਹਾ ਹੈਗਾ ਆ, ਸੋ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਨਜ਼ਰਅੰਦਾਜ਼ ਹੀ ਬਿਲਕੁਲ ਕੀਤੀਆਂ ਗਈਆਂ ਨੇ। ਹੁਣ ਅਸੀਂ ਲੀਡਰਸ਼ਿਪ ਡਿਬੇਟ ਜਿਹੜੀ ਦੇਖੀ ਸੀਗੀ ਉਹਦੇ ਵਿੱਚ ਕੋਈ ਵੀ ਚੀਜ਼ਾਂ ਡਿਸਕਸ ਹੀ ਨਹੀਂ ਹੋਈਆਂ, ਜਾਂ ਤਾਂ ਇੱਕ ਦੂਜੇ ਨੂੰ ਲੈ ਕੇ ਉਹਨਾਂ ਦੇ ਪਰਸਨਲ ਅਟੈਕ ਕੀਤੇ ਜਾ ਰਹੇ ਸੀ, ਜਾਂ ਕੋਵਿਡ-19 ਨੂੰ ਲੈ ਕੇ ਟਰੰਪ ਇਹ ਕਹਿ ਰਹੇ ਸੀ ਕਿ ਵੈਕਸੀਨ ਆ ਜਾਣੀ ਆ, ਹੋਰ 2 ਹਫ਼ਤਿਆਂ ਦੇ ਵਿੱਚ ਆ ਜਾਣੀ ਆ। ਫਿਰ ਉਹਨਾਂ ਦੇ ਬੇਟੇ ਬੈਰਨ ਟਰੰਪ ਨੂੰ ਕੋਵਿਡ ਹੋਇਆ ਤਾਂ ਉਹਨਾਂ ਨੇ ਕਿਹਾ 15 ਮਿੰਟ ਦੇ ਵਿੱਚ ਠੀਕ ਹੋ ਗਿਆ। ਸੋ ਇਹ ਚੀਜ਼ਾਂ ਜਿਹੜੀਆਂ ਉਹ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ ਇੰਸਟੈਡ ਆਫ ਕਿ ਜਿਹੜੇ ਮੇਨ ਇਸ਼ੂਜ਼ ਹੈਗੇ ਨੇ, ਮੇਨ ਇਸ਼ੂਜ਼ ਨੂੰ ਡਿਸਕਸ ਕਰਨਾ ਜ਼ਿਆਦਾ ਬਣਦਾ ਸੀਗਾ। ਮੇਨ ਇਸ਼ੂਜ਼ ਨੂੰ ਡਿਸਕਸ ਕਰਨਾ ਕਿ ਕੀ ਹੋ ਰਿਹਾ ਅਮਰੀਕਾ ਦੇ ਵਿੱਚ ਬੇਰੁਜ਼ਗਾਰੀ, ਅਨਇੰਪਲੋਇਮੈਂਟ, ਉੱਥੇ ਜੋ ਲੋਕ ਰਹਿ ਰਹੇ ਹੈਗੇ ਉਹਨਾਂ ਦੇ ਲਈ ਉਹਨਾਂ ਦੇ ਟੈਕਸਿਸ ਨੂੰ ਦੇਖ ਕੇ ਉਹਨਾਂ ਨੂੰ ਮੈਡੀਕਲ ਮਿਲ ਰਿਹਾ ਕਿ ਨਹੀਂ ਮਿਲ ਰਿਹਾ। ਸੋ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਡਿਸਕਸ ਹੀ ਨਹੀਂ ਕੀਤੇ ਹੋਈਆਂ, ਕਿਤੇ ਉੱਭਰ ਕੇ ਨਹੀਂ ਸਾਹਮਣੇ ਆਈਆਂ ਹੈਗੀਆਂ। ਸੋ ਅਮਰੀਕਨ ਪੀਪਲ ਜਿਹੜੇ ਉਹ ਦਿਨੋਂ ਦਿਨ ਉਹਨਾਂ ਦਾ ਵਿਸ਼ਵਾਸ ਜਿਹੜਾ ਹੈ ਲੀਡਰਸ਼ਿਪ ਤੋਂ ਘਟਦਾ ਜਾ ਰਿਹਾ। ਪਰ ਹੁਣ ਜਿਹੜੀਆਂ ਲੋਕਾਂ ਨੇ ਵੋਟਾਂ ਪਾਈਆਂ ਨੇ ਉਸ ਤੋਂ ਇਹ ਦੇਖਣ ਵਾਲਾ ਬਣਦਾ ਹੈ ਕਿ ਕੀ ਉਹ ਸੱਚਮੁੱਚ ਦੇ ਵਿੱਚ ਚੇਂਜ ਚਾਹੁੰਦੇ ਸੀ ਕਿ ਜਾਂ ਸਿਰਫ ਇਹ ਦੇਖਣ ਨੂੰ ਹੀ ਲੱਗਦਾ ਕਿ ਲੋਕ ਚੇਂਜ ਚਾਹੁੰਦੇ ਹੈਗੇ। ਸੋ ਕਿਉਂਕਿ ਹੁਣ ਜੇ ਟਰੰਪ ਦੀ ਗੱਲ ਕਰੀਏ ਤਾਂ ਉਹਨਾਂ ਨੇ ਚਾਹੇ ਥੋੜੇ ਜਿਹੇ ਚੀਜ਼ਾਂ ਦੇ ਵਿੱਚ ਉਹਨਾਂ ਨੇ ਆਪਣੀ ਲੀਡਰਸ਼ਿਪ ਦਿਖਾਈ ਹੈ, ਪਰ ਬਹੁਤ ਸਾਰੇ ਇਸ਼ੂਜ਼ ਦੇ ਵਿੱਚ ਜਿਹੜੀ ਲੀਡਰਸ਼ਿਪ ਉਹਨਾਂ ਦੀ ਬੇਕਾਰ ਰਹੀ ਹੈ, ਨਾਕਾਮ ਰਹੀ ਹੈ। ਇਹ ਤੁਹਾਡੀ ਗੱਲ ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਇਹਨੂੰ ਦੱਸਿਆ ਹੈ ਅਰਸ਼, ਕਿਉਂਕਿ ਅਮਰੀਕਨ ਜਿਹੜੀ ਪਹਿਲੀ ਡਿਬੇਟ ਸੀਗੀ that was the worst debate in American history, and probably if we look at the leaders, maybe internationally one of the worst debate. ਉਹਦੇ ਵਿੱਚ ਉਹਨਾਂ ਨੇ ਜਿਸ ਹਿਸਾਬ ਨਾਲ ਮਤਲਬ they were interrupting each other and it was more Trump than Mr. Biden, and so the next debate was not as bad because they have some checks and balances. They can turn off the ਮਾਈਕ੍ਰੋਫੋਨ ਐਂਡ ਸੋ ਇਸ ਕਰਕੇ ਜਿਵੇਂ ਤੁਸੀਂ ਕਿਹਾ ਕਿ ਜਿਹੜੇ ਮੁੱਦੇ ਲੋਕਾਂ ਦੇ ਅਪ ਐਂਡ ਫਰੰਟ ਹੈਗੇ ਆ, ਮੈਡੀਕੇਅਰ ਤੁਸੀਂ ਕਿਹਾ, ਜਾਂ ਇਨਵਾਇਰਨਮੈਂਟ ਦਾ ਇਸ਼ੂ ਹੈ, ਜਾਂ ਬਾਕੀ ਜਿਹੜੇ ਲੋਕਾਂ ਦੇ ਡੇ ਟੂ ਡੇ ਜਿਹੜੇ ਹੈਗੇ ਆ ਦ ਬੇਸਿਕਸ ਆਫ ਲਾਈਫ ਜਿਹੜੀ ਹੈਗੀ ਆ, ਉਹਦੀਆਂ ਜਿਹੜੀਆਂ ਗੱਲਾਂ ਘੱਟ ਹੋਈਆਂ, ਪਰ ਉਹਨਾਂ ਦੇ ਪਰਸਨਲ ਜਿਹੜੇ ਅਟੈਕ ਸੀਗੇ ਉਹ ਜ਼ਿਆਦਾ ਹੈ। ਉਹਦੇ ਸਦਕਾ ਆਪਾਂ ਕਈ ਵਾਰੀ ਸੋਚਦੇ ਹਾਂ ਕਿ ਕੈਨੇਡਾ ਦੇ ਵਿੱਚ ਆਪਣੇ ਭਾਵੇਂ ਕਿਸ ਤਰ੍ਹਾਂ ਵੀ ਕਨਫਲਿਕਟਿੰਗ ਵਿਊਜ਼ ਹੋਣ, ਪਰ ਆਪਾਂ ਫਿਰ ਵੀ ਜਦੋਂ ਬੈਠਦੇ ਹਾਂ ਵੈਰੀ ਸਿਵਲ ਕਨਵਰਸੇਸ਼ਨ, ਵੈਰੀ ਸਿਵਲ ਡਿਬੇਟਸ। ਜੇ ਆਪਾਂ ਹੁਣੇ ਆ ਪਿਛਲੇ ਇਲੈਕਸ਼ਨ ਦੇਖ ਕੇ ਆਈਏ, ਲੀਡਰਸ ਟਾਕ ਅਬਾਊਟ ਦ ਇਸ਼ੂਜ਼, ਦੇ ਟਾਕ ਅਬਾਊਟ ਦੇਅਰ ਪਲੈਟਫਾਰਮਸ ਐਂਡ ਨਾਟ ਪਰਸਨਲ ਅਟੈਕਸ। ਐਂਡ ਸੋ ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਅਰਸ਼, first of all, thank you very much, and we should do the current affairs once a month anyways to update on all the issues. So we talk about the wide range of issues, starting from Dr. Bonnie Henry's teleconference today, and the reason being ਸਰੀ 'ਚ ਉਹਨਾਂ ਦਾ ਕਰਨ ਦਾ ਮੰਤਵ ਇਹੀ ਸੀਗਾ ਕਿਉਂਕਿ ਆਪਣਾ ਜਿਹੜੇ ਇਹ ਏਰੀਆ ਲੈਂਗਲੀ, ਸਰੀ ਐਂਡ ਡੈਲਟਾ, ਐਂਡ ਖਾਸ ਕਰਕੇ ਸਰੀ ਦੇ ਵਿੱਚ ਸਾਰਿਆਂ ਨਾਲੋਂ ਜਿਹੜੇ ਕੇਸ ਹੈਗੇ ਆ ਉਹ ਵੱਧ ਕੇ ਆ ਰਹੇ ਆ। ਉਹਦੇ ਬਾਰੇ ਗੱਲਬਾਤ ਹੋਈ। ਪ੍ਰੋਵਿੰਸ਼ੀਅਲ ਇਲੈਕਸ਼ਨ ਜਿਹੜਾ ਹੁਣੇ ਹੋ ਕੇ ਹਟਿਆ ਉਸ ਦੇ ਬਾਰੇ ਅਸੀਂ ਗੱਲਬਾਤ ਕੀਤੀ, ਤੇ ਉਸ ਦੇ ਨਾਲ ਜਿਹੜਾ ਫੈਡਰਲ ਇਲੈਕਸ਼ਨ ਹੈ, ਐਂਡ ਫੈਡਰਲ ਇਲੈਕਸ਼ਨ ਦੇ ਵਿੱਚ ਜਿਹੜੀਆਂ 2 ਸੀਟਾਂ ਆ ਉਹ ਲਿਬਰਲ ਨੇ ਜਿੱਤੀਆਂ, ਉਹਦੇ ਬਾਰੇ ਗੱਲਬਾਤ ਹੋਈ। ਤੇ ਇਸ ਦੇ ਨਾਲ ਜਿਹੜਾ US ਇਲੈਕਸ਼ਨ ਹੈ ਉੱਥੇ ਜਿਹੜਾ ਕਿ ਇਹ ਨਵੰਬਰ 3 ਟਿਊਜ਼ਡੇ ਨੂੰ ਹੋ ਰਿਹਾ, ਉਹਦੇ ਬਾਰੇ ਗੱਲਬਾਤ ਹੋਈ। ਸੋ ਇਸੇ ਹੀ ਤਰ੍ਹਾਂ ਨੈਕਸਟ ਵੀਕ ਮੇਰੇ ਆਲਰੇਡੀ ਜਿਹੜੇ ਗੈਸਟ ਹੈਗੇ ਆ ਅਰਸ਼, ਡਾਕਟਰ ਬਲਜੀਤ ਪਾਵਾ, ਉਹਨਾਂ ਨੇ ਰੀਸੈਂਟਲੀ ਬੁੱਕ ਲਿਖੀ ਹੈ ਦ ਮਾਈਂਡ ਬੋਡੀ ਕਿਉਰ, ਐਂਡ ਇਟਸ ਏ Canada's bestseller and now in UK's bestseller, and she's just waiting for US election to over, then that book will be launched in America as well. So we talk about lot of issues, mental health and personal health issues, and it will be a very important interview with Dr. Baljeet Pava. So make sure next week same time at CJ Sidhu tuned in. Thank you. Feedback ਜ਼ਰੂਰ ਦਿਆ ਕਰੋ। ਧੰਨਵਾਦ। ਰੱਬ ਰੱਖਾ। Have a wonderful, happy, healthy weekend.